ਅਵਲ ਸਹਾਫੀ ਵਿੱਚ ਤੁਹਾਡਾ ਸਵਾਗਤ ਹੈ। ਦਿੱਲੀ ਵਿੱਚ ਕਿਸਾਨ ਮੋਰਚਾ ਚੱਲਦੇ ਨੂੰ ਤਕਰੀਬਨ 8 ਮਹੀਨੇ ਹੋ ਗਏ ਨੇ। ਇਸ ਵੇਲੇ ਇਸ ਮੋਰਚੇ ਦੇ ਸਾਹਮਣੇ ਕਈ ਸਵਾਲ ਨੇ। ਇਹ ਮੋਰਚਾ ਕਿੰਨਾ ਸਿਆਸੀ ਹੈ, ਕਿੰਨਾ ਗੈਰ ਸਿਆਸੀ ਹੈ? ਇਸ ਮੋਰਚੇ ਵਿੱਚ ਸਿਆਸੀ ਧਿਰਾਂ ਦੀ ਕਿੰਨੀ ਦਖਲਅੰਦਾਜ਼ੀ ਹੈ ਤੇ ਕਿੰਨੀ ਦਖਲਅੰਦਾਜ਼ੀ ਨਹੀਂ ਹੈ? ਇਸ ਮੋਰਚੇ ਦੀ ਚੋਣਾਂ ਦੇ ਵਿੱਚ ਕਿਸ ਕਿਸਮ ਦੀ ਭੂਮਿਕਾ ਰਹੇਗੀ? ਜਿਹੜੇ ਇਸ ਮੋਰਚੇ ਦੇ ਆਗੂ ਨੇ ਉਹ ਚੋਣਾਂ ਬਾਰੇ ਤੇ ਸਿਆਸਤ ਬਾਰੇ ਕੀ ਸੋਚਦੇ ਨੇ? ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਗੱਲ ਕਰਾਂਗੇ ਸੁਖਦੇਵ ਸਿੰਘ ਕੋਕਰੀ ਨਾਲ। ਸੁਖਦੇਵ ਸਿੰਘ ਕੋਕਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਾਨੀ ਆਗੂਆਂ ਵਿੱਚੋਂ ਨੇ ਤੇ ਇਸ ਵੇਲੇ ਜਥੇਬੰਦੀ ਦੇ ਜਨਰਲ ਸਕੱਤਰ ਨੇ। ਸੁਖਦੇਵ ਜੀ ਤੁਹਾਡਾ ਬਹੁਤ ਸਵਾਗਤ ਹੈ। ਧੰਨਵਾਦ ਜੀ। ਹਾਂਜੀ ਸੁਖਦੇਵ ਜੀ, ਇਸ ਵੇਲੇ ਜਿਹੜਾ ਮੋਰਚਾ ਹੈਗਾ, ਜੇ ਆਪਾਂ ਜਦੋਂ ਤੋਂ ਕਾਨੂੰਨ ਪਾਸ ਹੋਏ ਨੇ ਉਦੋਂ ਤੋਂ ਦੇਖਣਾ ਹੋਵੇ ਤੇ ਸਾਲ ਤੋਂ ਉੱਪਰ ਹੋ ਗਿਆ, ਤੇ ਜੇ ਦਿੱਲੀ ਤੋਂ ਦੇਖਣਾ ਹੋਵੇ ਤੇ ਤਕਰੀਬਨ 8 ਮਹੀਨੇ ਜਿਹੜੇ ਹੈਗੇ ਆ ਉਹ ਹੋ ਗਏ ਨੇ। ਤੇ ਇਸ ਵੇਲੇ ਮੋਰਚੇ ਦੇ ਸਾਹਮਣੇ ਜਿਹੜੇ ਅਹਿਮ ਸਵਾਲ ਨੇ ਉਹ ਕਿਹੜੇ ਨੇ? ਉਹ ਤੋਂ ਬਾਅਦ ਫਿਰ ਮੈਂ ਆਪਣੇ ਸਵਾਲ ਪੁੱਛਦਾ। ਦੇਖੋ, ਇਹ ਜਿਹੜੇ ਕਾਲੇ ਖੇਤੀ ਕਾਨੂੰਨ ਭਾਜਪਾ ਦੀ ਮੋਦੀ ਸਰਕਾਰ ਨੇ ਬਣਾਏ ਸੀ 5 ਜੂਨ 2020 'ਚ, ਇਹਨਾਂ ਦੇ ਵਿਰੁੱਧ ਸਰਗਰਮੀ ਤਾਂ ਕੁਛ ਦਿਨਾਂ ਬਾਅਦ ਹੀ ਜਦੋਂ ਇਹਨਾਂ ਦਾ ਅਧਿਐਨ ਕਰ ਲਿਆ ਉਦੋਂ ਹੀ ਸ਼ੁਰੂ ਕਰਤੀ ਸੀ। ਪੰਜਾਬ 'ਚ ਪੱਕੇ ਮੋਰਚੇ, ਕਿਉਂਕਿ ਇਹ ਕਾਨੂੰਨ ਬਣਾਏ ਹੀ ਸਾਮਰਾਜੀ ਕਾਰਪੋਰੇਸ਼ਨ ਹੈ, ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਧੜਵੈਲ, ਉਹਨਾਂ ਦਾ ਕਬਜ਼ਾ ਖੇਤੀ 'ਤੇ ਕਰਵਾਉਣ ਵਾਸਤੇ ਇਹ ਕਾਨੂੰਨ ਬਣਾਏ ਆ ਸਰਕਾਰ ਨੇ। ਇਸ ਕਰਕੇ ਉਹਨਾਂ ਦੇ ਕਾਰੋਬਾਰਾਂ ਨੂੰ ਨਿਸ਼ਾਨਾ ਬਣਾ ਕੇ ਨਾਲ ਹੀ ਰੇਲਵੇ ਜਾਮ ਅਤੇ ਇਸ ਤਰ੍ਹਾਂ ਦੇ ਐਕਸ਼ਨ ਜਿਹੜੇ ਪੰਜਾਬ 'ਚ ਤਾਂ ਸ਼ੁਰੂ ਹੋ ਗਏ ਸੀ, ਉਹਨੂੰ 10-10.5 ਮਹੀਨੇ ਹੋ ਚੱਲੇ। ਉਹ 2 ਮਹੀਨਿਆਂ ਦੀ ਤਿਆਰੀ ਮਗਰੋਂ ਦਿੱਲੀ 'ਚ ਗਿਆ ਨੂੰ ਵੀ 8 ਮਹੀਨੇ ਤੋਂ ਉੱਪਰ ਹੋ ਗਏ। ਇਸ ਦੌਰ 'ਚ ਬਹੁਤ ਕਿਸਮਾਂ ਦੇ ਉਤਰਾਅ ਚੜ੍ਹਾਅ ਕਿਸਾਨ ਮੋਰਚੇ ਨੇ ਦੇਖੇ ਆ। ਬਹੁਤ ਕਿਸਮ ਦੀਆਂ ਚਾਲਾਂ ਕੇਂਦਰ ਸਰਕਾਰ ਨੇ, ਭਾਜਪਾ ਨੇ, RSS ਨੇ, ਬਹੁਤ ਕਿਸਮ ਦੀਆਂ ਚਾਲਾਂ ਚੱਲੀਆਂ ਕਿਸਾਨ ਮੋਰਚੇ ਨੂੰ ਬਦਨਾਮ ਕਰਨ ਵਾਸਤੇ, ਬਹਾਨੇ ਭਾਲ ਕੇ ਇਹਦੇ 'ਤੇ ਅਟੈਕ ਕਰਨ ਵਾਸਤੇ। ਕਦੇ ਆਪ ਹੀ ਝੰਡਾ ਚਲਵਾ ਕੇ ਲਾਲ ਕਿਲ੍ਹੇ ਦੇ ਵਿੱਚ ਕਰੋਨਾ ਦੇ ਨਾਂ ਥੱਲੇ ਵੀ ਆਪਰੇਸ਼ਨ ਕਲੀਨ ਦੇ ਧਮਕੀਆਂ ਦਿੱਤੀਆਂ ਸੀ। ਅਨੇਕਾਂ ਕਿਸਮਾਂ ਦੀਆਂ ਚਾਲਾਂ, ਅਨੇਕਾਂ ਕਿਸਮਾਂ ਦੇ ਠੱਪੇ, ਉਹ ਸਾਰੇ ਬੁਰੀ ਤਰ੍ਹਾਂ ਫੇਲ ਕਰਕੇ ਸਰਕਾਰ ਦੀਆਂ ਸਾਰੀਆਂ ਚਾਲਾਂ ਅਤੇ ਹੋਰ ਵੀ ਜਿਹੜੀਆਂ ਸਿਆਸੀ ਤਾਕਤਾਂ ਕੁਛ ਦਖਲ ਦੇ ਰਹੀਆਂ ਸੀਗੀਆਂ ਕਿਸਾਨ ਮੋਰਚੇ ਨੂੰ ਆਪੋ ਆਪਣੇ ਧਰਮਾਂ ਨਾਲ ਜੋੜਨ ਵਾਸਤੇ, ਕਿਸਾਨੀ ਦਾ ਮੋਰਚਾ ਨਾ ਰਹਿ ਜੇ, ਇਹ ਸਾਡੇ ਧਰਮ ਦਾ ਮੋਰਚਾ ਬਣ ਜੇ, ਇਸ ਤਰ੍ਹਾਂ ਦੀਆਂ ਚਾਲਾਂ ਵੀ ਜਿਹੜੀਆਂ ਹੈਗੀਆਂ ਉਹ ਵੀ ਕਿਸਾਨਾਂ ਨੇ ਤਹੰਮਲ ਨਾਲ, ਸਿਦਕ ਨਾਲ, ਸਿਰੜ ਨਾਲ 500 ਤੋਂ ਉੱਪਰ ਕੁਰਬਾਨੀਆਂ ਦੇ ਕੇ, ਹਰ ਕਿਸਮ ਦੀ ਜਿਹੜੀ ਉਹ ਮੌਸਮੀ ਦੁਸ਼ਵਾਰੀਆਂ ਝੱਲ ਕੇ, ਤੂਫਾਨਾਂ ਦਾ ਸਾਹਮਣਾ ਕਰਕੇ ਜਿਹੜਾ ਉਹ ਚਾਲਾਂ ਫੇਲ ਕੀਤੀਆਂ। ਜਾਣੀ ਜਿਹੜਾ ਆਪ ਮੁਹਾਰੇ ਇੱਕ ਉਠਾਣ ਪੰਜਾਬ 'ਚ ਸ਼ੁਰੂ ਹੋ ਕੇ ਫਿਰ ਨਾਲ ਲੱਗਦੇ ਹਰਿਆਣਾ, ਰਾਜਸਥਾਨ, UP ਅਤੇ ਹੋਰਨਾਂ ਸੂਬਿਆਂ ਦੇ ਵਿੱਚ ਵੀ, ਮੱਧ ਪ੍ਰਦੇਸ਼ ਤੋਂ ਗਾਹਾਂ ਤਾਮਿਲਨਾਡੂ ਤੱਕ ਵੀ ਸਾਰੇ ਸੂਬਿਆਂ 'ਚ ਇਸ ਵੇਲੇ ਜੇ ਫੈਲ ਚੁੱਕਿਆ ਹੈ, ਤਾਂ ਇਹ ਕਿਸਾਨ ਆਗੂਆਂ ਦੀ ਏਕਤਾ ਦਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਸੰਘਰਸ਼ ਦੇ ਵਿੱਚ ਕੁੱਦੀਆਂ ਹੋਈਆਂ, ਚਾਹੇ ਉਹਨਾਂ ਦੀ ਸਮਰੱਥਾ ਥੋੜ੍ਹੀ ਹੈ ਚਾਹੇ ਬਾਹਲੀ ਹੈ, ਇਹਦੇ ਨਾਲ ਨਹੀਂ ਕੋਈ ਫਰਕ ਪੈਂਦਾ, ਉਹਦੇ ਜ਼ੋਰ 'ਤੇ ਇਹ ਪੂਰੇ ਦੇਸ਼ 'ਚ ਅਤੇ ਇਦੂਗਾ ਪੂਰੀ ਦੁਨੀਆ 'ਚ ਚਰਚਾ ਦਾ ਵਿਸ਼ਾ ਬਣ ਚੁੱਕਿਆ। ਪਰ ਇਸ ਵੇਲੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਜਾਗਰਤ ਜਥੇਬੰਦ, ਸੂਝਵਾਨ ਕਾਰਕੁਨ ਹੈ, ਉਹਨਾਂ ਦੀ ਹਿੰਮਤ ਨਾਲ ਅੱਗੇ ਵਧ ਰਿਹਾ ਮੋਰਚਾ। ਅੱਛਾ, ਮੈਂ ਇਹ ਸਵਾਲ ਜਿਹੜਾ ਸ਼ੁਰੂ ਤੋਂ ਇਸ ਮੋਰਚੇ ਦੇ ਵਿੱਚ ਰਿਹਾ ਹੈ ਉਹ ਇੱਕ ਰਿਹਾ ਕਿ ਇਹ ਮੋਰਚਾ ਕਿੰਨਾ ਸਿਆਸੀ ਹੈ ਤੇ ਕਿੰਨਾ ਗੈਰ ਸਿਆਸੀ ਹੈ। ਇਹਦੇ ਦੋ ਪੱਖ ਨੇ ਕਿ ਇਹਦੀ ਆਪਣੀ ਕੀ ਸਿਆਸਤ ਹੈ, ਦੂਜਾ ਇਹ ਹੈ ਕਿ ਜਿਹੜੀਆਂ ਇਸ ਮੁਲਕ ਦੀਆਂ ਸਿਆਸੀ ਧਿਰਾਂ ਨੇ ਉਹਦੇ ਨਾਲ ਇਹਦਾ ਰਾਬਤਾ ਕੀ ਹੈ। ਦੇਖੋ, ਇਹ ਕਿਸਾਨਾਂ ਦਾ ਮੋਰਚਾ ਹੈ। ਕਿਸਾਨਾਂ ਦੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਹੈ। ਕੋਈ ਵੀ ਸਿਆਸੀ ਪਾਰਟੀ ਇਸ ਮੋਰਚੇ 'ਚ ਸ਼ਾਮਲ ਨਹੀਂ ਹੈ ਅਤੇ ਸਾਰੀਆਂ ਜਨਤਕ ਕਿਸਾਨ ਜਥੇਬੰਦੀਆਂ ਦਾ ਸਰਬਸੰਮਤੀ ਦਾ ਫੈਸਲਾ ਹੈ
ਕਿ ਇਸ ਸੰਯੁਕਤ ਮੋਰਚੇ ਦੀ ਸਟੇਜ ਤੋਂ ਕਿਸੇ ਸਿਆਸੀ ਪਾਰਟੀ ਦੇ ਆਗੂ ਨੂੰ ਨਹੀਂ ਬੁਲਾਇਆ ਜਾਊਗਾ, ਉਹਨਾਂ ਨੂੰ ਦਖਲ ਦੇਣ ਦਾ ਮੌਕਾ ਨਹੀਂ ਦਿੱਤਾ ਜਾਊਗਾ। ਇਦੋਂ ਵੀ ਗਾਂ ਇਹ ਫੈਸਲਾ ਹੈ, ਉਹ ਵੀ ਸਰਬਸੰਮਤੀ ਨਾਲ, ਕਿ ਚਾਹੇ ਅਸੈਂਬਲੀ ਦੀਆਂ ਚੋਣਾਂ ਆ ਜਾਣ, ਚਾਹੇ ਪਾਰਲੀਮੈਂਟ ਦੀਆਂ ਆ ਜਾਣ, ਚਾਹੇ ਪੰਚਾਇਤਾਂ ਦੀਆਂ ਆ ਜਾਣ, ਕੋਈ ਵੀ ਚੋਣਾਂ ਆ ਜਾਣ, ਉਹਦੇ ਵਿੱਚ ਉਹਨਾਂ ਚਿਰ ਕੋਈ ਵੀ ਜਨਤਕ ਜਥੇਬੰਦੀ, ਕਿਉਂਕਿ ਕਿਸਾਨ ਜਥੇਬੰਦੀਆਂ 'ਚ ਵੀ ਕੁਝ ਹੈਗੀਆਂ ਜਿਹੜੀਆਂ ਸਿਆਸੀ ਪਾਰਟੀਆਂ ਦੇ ਵਿੰਗ ਹੈ, ਉਹਨਾਂ ਨੇ ਵੀ ਇਹ ਫੈਸਲਾ ਕੀਤਾ ਹੋਇਆ ਸਰਬਸੰਮਤੀ ਨਾਲ, ਸਾਰੀਆਂ ਜਥੇਬੰਦੀਆਂ ਨਾਲ ਸਹਿਮਤੀ ਬਣਾ ਕੇ, ਵੀ ਉਹਨਾਂ ਚਿਰ ਕਿਸੇ ਕਿਸਮ ਦੀਆਂ ਚੋਣਾਂ ਦੇ ਵਿੱਚ ਕੋਈ ਭਾਗ ਨਹੀਂ ਲਿਆ ਜਾਊਗਾ। ਜੀ, ਇੱਥੇ ਮੈਂ ਵਾਪਸ ਆਵਾਂਗਾ। ਮੈਂ ਜਿਹੜਾ ਦੂਜਾ ਸਵਾਲ ਦਾ ਦੂਜਾ ਪੱਖ ਸੀਗਾ ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਇਹ ਜਿਹੜਾ ਮੋਰਚਾ ਹੈ, ਇਹਦਾ ਸਿਆਸੀ ਪਾਰਟੀਆਂ ਨਾਲ ਕੋਈ ਰਾਬਤਾ ਨਹੀਂ, ਉਹਨਾਂ ਦੀ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਤੇ ਕਿਸੇ ਕਿਸਮ ਦੀ ਉਹਨਾਂ ਦੀ ਹਿੱਸੇਦਾਰੀ ਇਹਦੇ 'ਚ ਨਹੀਂ ਹੈਗੀ ਹੈ, ਤੇ ਕੀ ਇਹਨੂੰ ਇਹ ਕਿਹਾ ਜਾਊਗਾ ਕਿ ਇਹ ਗੈਰ ਸਿਆਸੀ ਮੋਰਚਾ ਜਾਂ ਇਹ ਸਿਆਸਤ ਦੀ ਕੋਈ ਵੱਖਰੀ ਵੰਨਗੀ ਹੈ ਜਿਹੜੀ ਵਿਆਖਿਆ ਦੀ ਮੰਗ ਕਰਦੀ ਹੈ? ਦੇਖੋ, ਘੱਟੋ ਘੱਟ ਸਾਡੀ ਜਥੇਬੰਦੀ ਦਾ, ਵੈਸੇ ਤਾਂ ਸਾਰਿਆਂ ਦਾ ਹੀ ਹੈ ਇਸ ਵੇਲੇ ਇਹ ਸਟੈਂਡ, ਪਰ ਮੈਂ ਪਹਿਲਾਂ ਦੱਸ ਚੁੱਕਿਆ ਵੀ ਕੁਛ ਸਿੱਧੇ ਤੌਰ ਤੇ ਸਿਆਸੀ ਪਾਰਟੀਆਂ ਦੇ ਵਿੰਗ ਹੈ। ਹਾਂਜੀ, ਆਪਾਂ ਉਹਨਾਂ ਨੂੰ ਛੱਡ ਦਿੰਦੇ ਹਾਂ। ਉਹਨਾਂ ਨੂੰ ਛੱਡ ਕੇ ਹਾਂਜੀ, ਸਾਡੀ ਜਥੇਬੰਦੀ ਦਾ ਇਹ ਐਲਾਨੀਆਂ ਸ਼ੁਰੂ ਤੋਂ ਲੈ ਕੇ ਸਟੈਂਡ ਹੈ ਵੀ ਅਸੀਂ ਗੈਰ ਸਿਆਸੀ ਨਹੀਂ, ਗੈਰ ਪਾਰਟੀ ਹੈ ਜੀ, ਕਿਸੇ ਪਾਰਟੀ ਦਾ ਵਿੰਗ ਨਹੀਂ, ਪਰ ਸਾਡੀ ਇੱਕ ਵਿਸ਼ੇਸ਼ ਸਿਆਸਤ ਹੈ ਕਿਸਾਨ ਹਿੱਤਾਂ ਦੀ ਸਿਆਸਤ। ਉਹ ਕਿਸਾਨ ਹਿੱਤਾਂ ਨੂੰ ਗਾਂਹ ਕਿਵੇਂ ਵਧਾਉਣਾ, ਕਿਸਾਨਾਂ ਦੇ ਹੱਕ ਲੈਣੇ ਕਿਵੇਂ ਆ, ਜਿਹੜੀ ਕਿਸੇ ਹਕੂਮਤ ਨਾਲ ਮੌਕੇ ਦੇ ਨਾਲ ਟੱਕਰ ਹੈ ਉਹਦੀਆਂ ਸਿਆਸੀ ਚਾਲਾਂ ਫੇਲ ਕਿਵੇਂ ਕਰਨੀਆਂ, ਇਹ ਸਾਰੀਆਂ ਸਿਆਸਤ ਦਾ ਹਿੱਸਾ ਹੈ ਜੀ। ਇਹ ਸਿਆਸਤ ਸਾਡੀ ਜਥੇਬੰਦੀ ਦੀ, ਜਿਹਨੂੰ ਅਸੀਂ ਕਿਸਾਨ ਸਿਆਸਤ ਕਹਿੰਦੇ ਹਾਂ, ਵੋਟਾਂ ਵਾਲੀ ਸਿਆਸਤ ਨਹੀਂ, ਕਿਸਾਨ ਸਿਆਸਤ, ਇਹ ਸਿਆਸਤ ਸਾਡੀ ਜਥੇਬੰਦੀ ਦੀ, ਜਿਹਦੇ ਜ਼ੋਰ ਤੇ ਜਥੇਬੰਦੀ ਸਿਖਰਾਂ ਤੱਕ ਪਹੁੰਚੀ ਹੈ, ਐਡੀਆਂ ਵੱਡੀਆਂ ਲਾਮਬੰਦੀਆਂ ਕਰਨ ਦੇ ਸਮਰੱਥ ਹੋਈ ਹੈ, ਇਸ ਗੈਰ ਪਾਰਟੀ ਸਿਆਸਤ ਦੇ ਜ਼ੋਰ ਤੇ, ਤਾਂ ਕਿ ਹਰ ਵਿਚਾਰਧਾਰਾ ਦੇ ਕਿਸਾਨ ਆ ਜਿਹੜੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਜੁੜੇ ਹੋਣ ਜਾਂ ਨਾ ਜੁੜੇ ਹੋਣ, ਉਹ ਜਥੇਬੰਦ ਹੋ ਕੇ ਏਕਾ ਕਰਕੇ ਜਦੋਂ ਮੌਕੇ ਦੀ ਹਕੂਮਤ ਦੇ ਨਾਲ ਜਨਤਕ ਤਾਕਤ ਰਾਹੀਂ ਮੱਥਾ ਲਾਉਣਗੇ ਤਾਂ ਉਹਨਾਂ ਦੇ ਮਸਲੇ ਹੱਲ ਹੋਣੇ ਆ। ਇਹ ਸਿਆਸਤ ਆ। ਦੇਖੋ, ਦੋ ਤਰ੍ਹਾਂ ਦੀ ਸਿਆਸਤ ਹੋਊਗੀ। ਇੱਕ ਸਿਆਸਤ ਦੀ ਵਿਆਖਿਆ ਜਿਹੜੀ ਤੁਸੀਂ ਕਹਿੰਦੇ ਹੋ ਕਿ ਅਸੀਂ ਸਿਆਸੀ ਬੰਦੇ ਆ ਤੇ ਸਾਡਾ ਜਿਹੜਾ ਨਿਸ਼ਾਨਾ ਹੈਗਾ ਉਹ ਕਿਸਾਨ ਹਿੱਤਾਂ ਨਾਲ ਜੁੜਿਆ ਹੋਇਆ, ਤੇ ਦੂਜੇ ਪਾਸੇ ਸਿਆਸੀ ਧਿਰਾਂ ਨੇ ਜਿਨ੍ਹਾਂ ਦਾ ਇੱਕ ਨਿਸ਼ਾਨਾ ਬਾਕੀ ਕੰਮਾਂ ਦੇ ਨਾਲ ਨਾਲ ਇਹ ਹੈਗਾ ਕਿ ਕਿਸ ਤਰੀਕੇ ਨਾਲ ਉਹ ਹੁਕਮਰਾਨ ਧਿਰ ਬਣ ਸਕਦੇ ਨੇ, ਚਾਹੇ ਉਹ ਸੂਬੇ ਦੇ ਵਿੱਚ ਹੋਵੇ ਚਾਹੇ ਉਹ ਕੇਂਦਰ ਦੇ ਵਿੱਚ ਹੋਵੇ। ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕਿਤੇ ਨਾ ਕਿਤੇ ਤਾਂ ਕੋਈ ਸੰਵਾਦ, ਕੋਈ ਜਿਹੜੀ ਤੰਦ ਜੁੜਦੀ ਹੋਊਗੀ, ਉਹ ਤੰਦ ਕਿਹੜੀ ਹੈ? ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਜਿਨ੍ਹਾਂ ਦੀ ਇਹ ਸੋਚ ਹੈ ਵੀ ਅਸੀਂ ਰਾਜ ਸੱਤਾ ਤੇ ਕਾਬਜ ਹੋ ਕੇ ਇਸੇ ਸਿਸਟਮ ਦੇ ਵਿੱਚ ਹੀ ਕਿਸਾਨਾਂ ਦੇ ਬੁਨਿਆਦੀ ਮਸਲੇ ਵੀ ਹੱਲ ਕਰ ਦਿਆਂਗੇ, ਉਹਨਾਂ ਨਾਲੋਂ ਸਾਡਾ ਬੁਨਿਆਦੀ ਮਤਭੇਦ ਹੈ ਕਿ ਜੋ ਸਿਸਟਮ ਦੇਸ਼ ਦੇ ਵਿੱਚ ਬਣ ਚੁੱਕਿਆ, ਅੰਗਰੇਜ਼ਾਂ ਵੇਲੇ ਦੇ ਗੁਲਾਮੀ ਵਾਲੇ ਸਾਰੇ ਦੇ ਸਾਰੇ ਕਾਨੂੰਨ ਲਗਭਗ ਸਾਰੇ ਉਹ ਚੱਕ ਕੇ ਗਾਂਹ ਸੰਵਿਧਾਨ ਦੇ ਵਿੱਚ ਦਰਜ ਕੀਤੇ ਹੋਏ ਆ। ਜਿਹੜੇ ਸਾਮਰਾਜੀ ਹੁਕਮਰਾਨਾਂ ਨੇ ਸਾਡੇ ਤੇ ਮੜੇ ਸੀ, ਦੇਸ਼ ਧਰੋਹੀ ਦਾ ਕੇਸ 124 ਹੈ, ਇਸ ਤਰ੍ਹਾਂ ਦੇ ਸਾਰੇ ਹੀ A to Z, ਕੋਈ ਬਿਰਲਾ ਹੋਊਗਾ ਤੇ ਉਹਨਾਂ 'ਚ ਵੀ ਜਿਹੜੀਆਂ ਸੋਧਾਂ ਕਰਕੇ ਉਦੋਂ ਜ਼ਿਆਦਾ ਸਖਤ ਬਣਾ ਦਿੱਤੇ, ਟਾਡਾ, ਅਫਸਪਾ, ਇਹੋ ਜਿਹੇ ਅਨੇਕਾਂ ਕਾਨੂੰਨ ਜਿਹੜੇ ਜਮਹੂਰੀ ਹੱਕਾਂ ਦਾ ਜਮਾਂ ਹੀ ਘਾਣ ਕਰਦੇ ਆ, ਕੁਚਲਦੇ ਆ। ਹੁਣ ਤਾਂ ਸੁਪਰੀਮ ਕੋਰਟ ਦੇ ਜੱਜ ਨੂੰ ਵੀ ਕਹਿਣਾ ਪੈ ਗਿਆ ਵੀ ਜਮਹੂਰੀ ਹੱਕਾਂ ਦਾ ਘਾਣ ਸਭ ਤੋਂ ਜ਼ਿਆਦਾ ਥਾਣਿਆਂ ਦੇ ਵਿੱਚ ਹੁੰਦਾ। ਇਸ ਕਰਕੇ ਉਹ ਸਿਸਟਮ ਰਾਹੀਂ ਜਿਹੜੇ ਐਂ ਚਾਹੁੰਦੇ ਆ, ਸਾਡੀ ਉਹਨਾਂ ਨਾਲ ਉਹ ਬੁਨਿਆਦੀ ਮਤਭੇਦ ਹੈ ਕਿ ਜੇ ਕੋਈ ਇਸ ਤਰ੍ਹਾਂ ਚੋਣਾਂ ਦਾ ਮੌਕਾ ਆਉਂਦਾ ਵੀ ਹੈ, ਚਾਹੇ ਉਹ ਕਿਸੇ ਪੱਧਰ ਦੀਆਂ ਹੋਣ ਚੋਣਾਂ ਵੋਟਾਂ ਦਾ, ਉਸ ਮੌਕੇ ਜਿਹੜੀ ਰੂਲਿੰਗ ਪਾਰਟੀ ਹੁੰਦੀ ਆ ਉਹਦੇ ਹੱਥ ਵੱਜੇ ਹੁੰਦੇ ਆ, ਖੁੱਲ੍ਹ ਕੇ ਜ਼ਬਰ ਨਹੀਂ ਕਰ ਸਕਦੀ ਕਿਸਾਨਾਂ 'ਤੇ। ਅਸੀਂ ਇਹਦਾ ਲਾਹਾ ਲੈਂਦੇ ਉਸ ਮੌਕੇ ਨੂੰ, ਕਿਸਾਨਾਂ ਦੇ ਮਸਲੇ ਵੱਡੇ ਤੋਂ ਵੱਡੇ ਭਖਦੇ ਹੋਏ ਮਸਲੇ, ਲਮਕਦੇ ਹੋਏ ਮਸਲੇ ਸਾਲਾਂ ਤੋਂ, ਉਸ ਮੌਕੇ 'ਤੇ ਸਰਕਾਰ ਦੇ ਗਲ 'ਚ ਜਨਤਕ ਤਾਕਤ ਦਾ ਅੰਗੂਠਾ ਦੇ ਕੇ
ਉਹ ਮਨਾਉਣੇ ਆ, ਬਹੁਤ ਵਾਰੀ ਮਨਾਏ ਆ, ਮੋਰਚੇ ਉਹਨਾਂ ਦਿਨਾਂ 'ਚ ਲਾਏ ਆ। ਇਸ ਮੌਕੇ ਵੀ ਜਦੋਂ ਆ ਚੋਣਾਂ ਆਉਣੀਆਂ, ਆਹ ਘੋਲ ਕਿਸਾਨਾਂ ਵਾਲਾ ਹੋਰ ਵੱਡੀ ਪੱਧਰ ਤੇ ਤੇਜ਼ ਕਰਨਾ, ਹੋਰ ਵੱਡੀ ਪੱਧਰ ਤੇ ਹੁਕਮਰਾਨ ਪਾਰਟੀ ਨੂੰ ਨਿਖੇੜਨਾ ਲੋਕਾਂ 'ਚੋਂ। ਸਾਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਉਣ ਦਾ ਟੀਚਾ ਰੱਖਿਆ ਹੋਇਆ ਸੰਯੁਕਤ ਕਿਸਾਨ ਮੋਰਚੇ ਨੇ, ਤੇ ਉਹਦੇ 'ਚ ਸਾਡੀ ਜਥੇਬੰਦੀ ਪੂਰੇ ਤਾਣ ਨਾਲ ਜ਼ੋਰ ਲਾਉ। ਮਤਲਬ ਜਿਹੜੀ ਪਾਰਲੀਮੈਂਟਰੀ ਪੋਲਿਟਿਕਸ ਹੈ, ਜਿਹੜੀ ਸਿਆਸਤ ਹੈਗੀ ਆ ਵਿਧਾਨ ਸਭਾ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ ਜਾਣ ਵਾਲੀ, ਉਹ ਸਿਆਸਤ ਜਿਹੜੀ ਇਹ ਕਹਿੰਦੀ ਹੈ ਕਿ ਇਸ ਨਿਜ਼ਾਮ ਦੇ ਅੰਦਰ ਸਾਡੇ ਮਸਲੇ ਨਹੀਂ ਹੱਲ ਹੋ ਸਕਦੇ, ਉਹਨਾਂ ਦਾ ਇੱਕ ਤਰੀਕੇ ਦਾ ਸੰਵਾਦ ਚੋਣਾਂ ਦੇ ਦੌਰਾਨ ਹੁੰਦਾ ਹੈ, ਜਦੋਂ ਉਹ ਆਪਣੀ ਜਿਹੜੀ ਹੈਗੀ ਆ ਜ਼ੋਰ ਅਜਮਾਇਸ਼ ਇੱਕ ਦੂਜੇ ਦੇ ਨਾਲ ਕਰਦੇ ਨੇ, ਜਿੱਥੇ ਇਹ ਹੈਗਾ। ਸੋ ਇਸ ਕਰਕੇ ਕੁਝ ਧਿਰਾਂ ਦੀ, ਇਸ ਮੋਰਚੇ ਦੇ ਕਈ ਸਿਆਸੀ ਆਗੂਆਂ ਦੀ ਇਹ ਸਮਝ ਹੈ ਕਿ ਜਦੋਂ ਅਸੀਂ ਉਹੀ ਆਗੂਆਂ ਨੂੰ ਇਹ ਕਹਿਣਾ ਕਿ ਵੀ ਸਾਡਾ ਜਿਹੜੀ ਆਹ ਮੰਗ ਹੈ ਇਹਨੂੰ ਅੱਗੇ ਲਿਆਓ, ਇਹਨੂੰ ਚੋਣ ਮਨੋਰਥ ਪੱਤਰ ਦਾ ਹਿੱਸਾ ਬਣਾਓ, ਜਾਂ ਇਹਦੇ ਬਾਰੇ ਸਾਡੇ ਨਾਲ ਵਾਅਦਾ ਕਰੋ, ਜੇ ਉਹਦੀ ਬਜਾਏ ਚੋਣ ਲੜ ਕੇ ਤੁਸੀਂ ਇਹ ਕਹਿੰਦੇ ਹੋ ਕਿ ਵੀ ਇਹ ਵਾਅਦਾ ਪੂਰਾ ਕਰਨ ਲਈ ਮੈਂ ਵਿਧਾਨ ਸਭਾ ਦੇ ਵਿੱਚ ਜਾ ਰਿਹਾ, ਮੈਂ ਲੋਕ ਸਭਾ ਦੇ ਵਿੱਚ ਜਾ ਰਿਹਾ, ਇਹਦੇ ਵਿੱਚ ਤੁਸੀਂ ਕਿਵੇਂ ਨਖੇੜਾ ਕਰਦੇ ਹੋ, ਜਾਂ ਉਹ ਬੰਦਿਆਂ ਦੇ ਉੱਤੇ ਕਿਉਂ ਯਕੀਨ ਨਾ ਕੀਤਾ ਜਾਵੇ? ਦੇਖੋ, ਸਿਆਸੀ ਵਿਰੋਧੀ ਧਿਰਾਂ ਤੇ ਵੀ ਜਾਂ ਸਿਆਸੀ ਹਾਕਮ ਧਿਰ ਤੇ ਵੀ ਇਸ ਮੌਕੇ ਦਬਾਅ ਪਾਉਣਾ, ਹਾਕਮ ਧਿਰ ਤੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ, ਇਹਦੇ ਤੇ ਪੂਰਾ ਤਾਣ ਲਾਉਣੇ ਆ। ਇਹ ਦਬਾਅ ਬਣਾਉਣਾ ਵੀ ਵਿਰੋਧੀ ਧਿਰਾਂ ਵੀ ਸਾਡੀਆਂ ਮੰਗਾਂ ਨੂੰ ਚੱਕਣ, ਜਿਹੜੇ ਉਹ ਐਵੇਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਫੋਕੇ ਲਾਰੇ ਤੇ ਨਾਅਰੇ ਲਾਉਂਦੇ ਹੁੰਦੇ ਆ। ਬੁਨਿਆਦੀ ਮੁੱਦਿਆਂ ਤੋਂ, ਕਿਸਾਨਾਂ ਮਜ਼ਦੂਰਾਂ ਦੇ, ਵਰਕਿੰਗ ਕਲਾਸ ਦੇ, ਮੁਲਾਜ਼ਮਾਂ ਦੇ, ਬੇਰੁਜ਼ਗਾਰਾਂ ਦੇ, ਉਹਨਾਂ ਬੁਨਿਆਦੀ ਮੁੱਦਿਆਂ ਤੋਂ ਧਿਆਨ ਪਾਸੇ ਲੈ ਜਾਂਦੇ ਹੁੰਦੇ ਆ। ਵੀ ਉਹੋ ਜਿਹਾ ਮਾਹੌਲ ਬਣਨ ਦੀ ਬਜਾਏ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਧਿਆਨ ਕੇਂਦਰਿਤ ਹੋਵੇ ਸਾਰੀਆਂ ਪਾਰਟੀਆਂ ਦਾ, ਤੇ ਰੂਲਿੰਗ ਪਾਰਟੀ ਤੇ ਹਾਕਮ ਪਾਰਟੀ ਤੇ ਦਬਾਅ ਬਣੇ ਵੀ ਸਾਡੇ ਇਹ ਮਸਲੇ ਹੱਲ ਕੀਤੇ ਜਾਣ। ਇਹਦੇ ਤੇ ਤਾਣ ਲਾਉਣਾ ਹੈ ਅਸੀਂ ਇਸ ਦੌਰ ਤੇ। ਦੇਖੋ, ਜਦੋਂ ਜੇ ਆਪਾਂ ਇਹ ਕਹੀਏ ਕਿ ਇਸ ਵੇਲੇ ਕਾਂਗਰਸ ਵੀ ਇਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਮੁੱਦੇ ਹਾਂ, ਅਕਾਲੀ ਦਲ ਵੀ ਇਹ ਕਹਿ ਰਿਹਾ, ਆਮ ਆਦਮੀ ਪਾਰਟੀ ਵੀ ਇਹ ਕਹਿ ਰਹੀ ਹੈ, ਭਾਜਪਾ ਵੀ ਇਹ ਕਹਿ ਰਹੀ ਹੈ, ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ, ਤੁਸੀਂ ਇਹਨਾਂ ਦੇ ਉੱਤੇ ਹੀ ਦਬਾਅ ਪਾਉਣਾ ਹੈ ਕਿ ਜਿਹੜਾ ਕੁਝ ਤੁਸੀਂ ਵਾਅਦਾ ਕਰ ਰਹੇ ਹੋ ਉਹ ਵਾਅਦਾ ਤੁਸੀਂ ਪੂਰਾ ਕਰੇਂਗੇ ਹੋ, ਜਾਂ ਤੁਹਾਡਾ ਜਿਹੜਾ ਇਤਿਹਾਸ ਹੈ ਉਹ ਵਾਅਦਾ ਖਿਲਾਫੀਆਂ ਦਾ ਇਤਿਹਾਸ ਹੈ। ਇਹੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ ਚੋਣ ਪ੍ਰਚਾਰ ਦੇ ਦੌਰਾਨ? ਬਿਲਕੁਲ ਬਿਲਕੁਲ, ਇਹ ਜ਼ੋਰ ਨਾਲ ਲਿਜਾ ਰਹੇ ਆ ਜੀ। ਇਹੀ ਗੱਲ ਬਈ ਵਾਅਦੇ ਤਾਂ ਤੁਹਾਨੂੰ ਹੋ ਗਏ 70 ਸਾਲ ਵਾਅਦੇ ਕਰਦਿਆਂ ਜੀ। ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਖੇਡ ਤੁਸੀਂ ਬਣਾਈ ਹੋਈ ਆ, ਬਦਲ ਕੇ ਲੀਡਰਾਂ ਦੇ ਚਿਹਰੇ ਬਦਲ ਦਿੰਦੇ ਆ, ਨੀਤੀਆਂ ਵੀ ਉਹੀ ਰਹਿੰਦੀਆਂ, ਸਿਸਟਮ ਵੀ ਸਾਰਾ ਉਹੀ ਰਹਿੰਦਾ। ਸਗੋਂ ਉਹਦੇ 'ਚ ਹੋਰ ਜ਼ਿਆਦਾ ਤਾਨਾਸ਼ਾਹੀ ਵਾਲੇ ਫੈਸਲੇ ਆ ਜਿਹੜੇ ਉਹ ਕੀਤੇ ਜਾਂਦੇ ਆ, ਉਹੋ ਜਿਹੇ ਕਾਨੂੰਨ ਬਣਾਏ ਜਾਂਦੇ ਆ, ਮੜ੍ਹੇ ਜਾਂਦੇ ਆ। ਇਹ ਅਮਲ ਲਗਾਤਾਰ ਚੱਲਿਆ, ਜਿਹਦੇ ਕਰਕੇ ਆਮ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਜ਼ੁਰਗ ਕੋਈ ਜਿਉਂਦੇ 100-100 ਸਾਲ ਦੇ, ਉਹਨਾਂ ਦੇ ਮੂੰਹੋਂ ਆਮ ਸੁਣਿਆ ਜਾ ਸਕਦਾ ਵੀ ਇਦੋਂ ਤਾਂ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਪਰ ਜੇ ਉਹ ਚੰਗਾ ਹੁੰਦਾ ਤਾਂ ਫਿਰ ਆਹ ਸ਼ਹੀਦ ਭਗਤ ਸਿੰਘ ਵਰਗਿਆਂ ਨੂੰ, ਊਧਮ ਸਿੰਘ ਵਰਗਿਆਂ ਨੂੰ, ਬੱਬਲ ਅਕਾਲੀਆਂ ਨੂੰ, ਗਦਰੀ ਬਾਬਿਆਂ ਨੂੰ, ਕੂਕੇ ਸਿੰਘਾਂ ਨੂੰ, ਜਾਂ ਹੋਰ ਜਿੰਨੇ ਵੀ ਆਜ਼ਾਦੀ ਦੀ ਲੜਾਈ ਲੜਨ ਵਾਲੇ, ਕੁਰਬਾਨੀਆਂ ਦੇਣ ਵਾਲੇ ਲੋਕ, ਉਹਨਾਂ ਨੂੰ ਕੀ ਲੋੜ ਸੀ ਕੁਰਬਾਨੀਆਂ ਦੇਣ ਦੀ? ਉਹ ਬਹੁਤ ਮਾੜਾ ਸੀ, ਗੁਲਾਮੀ ਦਾ ਸੀਗਾ ਉਹ ਪ੍ਰਤੀਕ। ਇਹ ਗੁਲਾਮੀ ਨਾਲੋਂ ਵੀ ਭੈੜਾ ਰਾਜ ਲੈ ਜੀ। ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੂੰ ਮਜਬੂਰ ਕਰਨਾ ਵੀ ਉਹ ਮਜ਼ਦੂਰਾਂ ਦੇ, ਉਹ ਕਿਸਾਨਾਂ ਦੇ, ਮੁਲਾਜ਼ਮਾਂ ਦੇ ਤੇ ਹੋਰ ਜਿਹੜਾ ਕਿਰਤੀ ਤਬਕਾ ਹੈ ਉਹਦੇ ਮਸਲਿਆਂ ਦੇ ਉੱਤੇ ਸੰਜੀਦਗੀ ਨਾਲ ਕੰਮ ਕਰੇ ਤੇ ਉਹਦੇ ਬਾਰੇ ਜੋ ਕੀਤੇ ਵਾਅਦੇ ਨੇ ਉਹਨਾਂ ਨੂੰ ਪੂਰੇ ਕਰੇ, ਤੇ ਦੂਜੇ ਪਾਸੇ 70 ਸਾਲ ਦਾ ਤੁਸੀਂ ਇਤਿਹਾਸ ਗਿਣਾ ਰਹੇ ਹੋ, ਉਹ ਤੋਂ ਬਾਅਦ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਵੀ ਇਹ ਜਿਹੜੇ 70 ਸਾਲ ਦੇ ਇਤਿਹਾਸ ਦੇ ਵਿੱਚ ਇਹਨਾਂ ਨੇ ਕੁਝ ਨਹੀਂ ਕੀਤਾ, ਇਸ ਵਾਰ ਅਸੀਂ ਚੋਣਾਂ ਲੜ ਰਹੇ ਹਾਂ ਤੇ ਅਸੀਂ ਕਰਕੇ ਦਿਖਾਵਾਂਗੇ? ਇਹ ਮੈਨੂੰ ਜਿਹੜੀ ਇਹ ਬਰੀਕ ਜੀ ਗੱਲ ਹੈ ਇਹ ਸਮਝਾਓ। ਦੇਖੋ, ਇਹ ਇੰਨੀ ਸੌਖੀ ਗੱਲ ਨਹੀਂ ਜਿੰਨੀ ਲੱਗਦੀ ਆ, ਆਮ ਲੋਕਾਂ ਨੂੰ ਵੀ ਲੱਗ ਰਹੀ ਆ ਜੀ। ਅਜੇ ਫਿਲਹਾਲ ਕਿਸਾਨੀ ਸਿਆਸਤ ਤੇ ਖੜਨ ਵਾਲੇ ਹਿੱਸੇ ਵੀ ਆਟੇ 'ਚ ਨੂਣ ਆ। ਆਪ ਮੁਹਾਰਾ ਕੋਈ ਉਭਾਰ ਉੱਠ ਖੜਿਆ ਉਦੋਂ ਆ ਗਏ, ਕੋਈ ਉਹ ਵੀ ਜੇ ਐਂ ਗਿਣਨਾ ਹੋਵੇ ਤਾਂ ਉਹ ਵੀ ਅਜੇ ਤੁਸੀਂ ਇਹਨੂੰ ਸਿਰਫ 1% ਨਹੀਂ ਬਣਦੇ। ਇੱਕ ਮਿੰਟ, ਤੁਸੀਂ ਸਿਰਫ ਇਹਨੂੰ ਆਪ ਮੁਹਾਰਾ ਕਹਿੰਦੇ ਹੋ ਜਾਂ ਵਕਤੀ ਕਹਿੰਦੇ ਹੋ? ਨਹੀਂ, ਵਕਤੀ ਵੀ ਹੈ, ਵਕਤੀ ਨਹੀਂ। ਇਹ ਜਿਹੜੇ ਹਿੱਸੇ ਜਾਗਰਤ ਹੋ ਰਹੇ ਆ, ਚੇਤਨ ਹੋ ਰਹੇ, ਜਥੇਬੰਦ ਹੋ ਰਹੇ ਆ, ਕੁਰਬਾਨੀ ਵਾਸਤੇ ਤਿਆਰ ਹੋ ਗਏ ਆ, ਹੋ ਰਹੇ ਆ, ਉਹ ਵਕਤੀ ਨਹੀਂ। ਉਹ ਇਸ ਲਹਿਰ ਨੂੰ ਬਹੁਤ ਅੱਗੇ ਵਧਾ ਰਹੇ ਆ, ਲਗਾਤਾਰ ਵਧਾ ਰਹੇ।
ਕੁਛ ਕਹੀ ਜਾਣ ਜਿਹੜੇ ਗੋਦੀ ਮੀਡੀਆ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਪ੍ਰਚਾਰ ਚੱਲ ਰਿਹਾ ਵੀ ਕਿਸਾਨ ਕੋਲ ਤਾਂ ਗਿਆ ਇਹ ਹੈ ਉਹ ਹੈ, ਪਰ ਕਿਸਾਨ ਕੋਲ ਲਗਾਤਾਰ ਇਹਨਾਂ ਤਾਕਤਾਂ ਦੇ ਜ਼ੋਰ ਤੇ ਜਿਹੜੀਆਂ ਚੇਤਨ ਹੋ ਗਈਆਂ, ਜਾਗਰਤ ਹੋ ਗਈਆਂ, ਜਥੇਬੰਦ ਹੋ ਗਈਆਂ ਤੇ ਸਾਰੀ ਗੱਲ ਨੂੰ ਸਮਝਣ ਲੱਗ ਗਈਆਂ ਵੀ ਕਿਸਾਨਾਂ ਦੀ ਆਹ ਘੋਲ ਵੀ ਕਿਵੇਂ ਸਿਰੇ ਲੱਗੂਗਾ, ਕਾਲੇ ਕਾਨੂੰਨਾਂ ਵਾਲਾ ਰੱਦ ਕਰਾਉਣ ਵਾਲਾ, ਤੇ ਦੂਗਾ ਜਿਹੜੇ ਬੁਨਿਆਦੀ ਮਸਲੇ ਆ, ਲਾਗਤ ਖਰਚੇ ਘਟਾਉਣੇ, ਫਸਲਾਂ ਦੇ ਭਾਅ ਪੂਰੇ ਲੈਣੇ, ਸਵਾਮੀਨਾਥਨ ਕਮਿਸ਼ਨ ਦਾ C2 ਫਾਰਮੂਲੇ ਦੇ ਮੁਤਾਬਕ ਉਹਦੀ ਗਰੰਟੀ ਕਰਨੀ 100% ਕਿਸਾਨਾਂ ਵਾਸਤੇ MSP ਦੀ, ਸਾਰੇ ਕਰਜ਼ਿਆਂ ਤੇ ਲਕੀਰ ਮਰਵਾਉਣੀ, ਜਿਵੇਂ ਵੱਡੇ ਕਾਰਪੋਰੇਟਾਂ ਦੇ ਕਰਜ਼ਿਆਂ ਤੇ ਕਾਟੇ ਮਾਰਦੀ ਹੈ ਸਰਕਾਰ, ਕਿਸਾਨਾਂ ਦੇ ਕਿਉਂ ਨਹੀਂ ਮਾਰੇ ਜਾ ਸਕਦੇ, ਇਹਦੇ ਵਾਸਤੇ ਦਬਾਅ ਬਣਾਉਣਾ। ਬੁਨਿਆਦੀ ਮਸਲੇ ਆ ਜਿਹੜੇ ਬੇਜ਼ਮੀਨੇ, ਥੁੜ ਜ਼ਮੀਨੇ, ਕਿਸਾਨਾਂ ਦੀ ਜ਼ਮੀਨੀ ਤੋਟ ਪੂਰੀ ਕਰਨੀ, ਖੇਤ ਮਜ਼ਦੂਰਾਂ ਦੀ ਜ਼ਮੀਨੀ ਤੋਟ ਪੂਰੀ ਕਰਨੀ, ਉਹ ਸਾਰੇ ਮਸਲੇ ਆ ਜਿਹੜੇ ਇਹਨਾਂ ਵਾਸਤੇ ਵੱਡਾ ਰਾਹ ਖੁੱਲ੍ਹਣਾ ਹੈ ਇਸ ਮੋਰਚੇ ਦੇ ਨਾਲ। ਉਹ ਨਿਸ਼ਾਨਾ ਰੱਖ ਕੇ ਜਿਹੜੀ ਵੀ ਜਥੇਬੰਦੀ ਚੱਲੂਗੀ ਉਹ ਅਸਲ 'ਚ ਕਿਸਾਨਾਂ ਮਜ਼ਦੂਰਾਂ ਦੀ ਪੁੱਗਤ ਪੂਰੇ ਸਿਸਟਮ ਦੇ ਵਿੱਚ ਬਣਾਉਣ ਦਾ ਰਾਹ ਹੈ। ਉਦੋਂ ਮਗਰੋਂ ਸੋਚਣ ਵਾਲੀ ਗੱਲ ਹੋਊਗੀ, ਤੇ ਉਹ ਵੀ ਸਾਡੇ ਵਾਸਤੇ ਨਹੀਂ, ਜਨਤਕ ਜਥੇਬੰਦੀਆਂ ਨੇ ਨਹੀਂ ਸੋਚਣੀ, ਕਿਸਾਨ ਜਥੇਬੰਦੀਆਂ ਨੇ ਨਹੀਂ ਸੋਚਣੀ, ਉਹ ਕੋਈ ਸਿਆਸੀ ਪਾਰਟੀ ਜਿਹੜੀ ਇਹਨਾਂ ਸਾਰੇ ਘੋਲਾਂ ਦੇ ਵਿੱਚੋਂ ਉੱਭਰ ਆਈ ਖਰੇ ਰੂਪ 'ਚ ਕਿਸਾਨਾਂ ਮਜ਼ਦੂਰਾਂ ਦੀ ਪਾਰਟੀ ਬਣ ਕੇ ਵੀ ਹਾਂ ਅਸੀਂ ਤਾਂ ਇਹਨਾਂ ਮਸਲਿਆਂ ਤੇ ਆ ਕਰਾਂਗੇ, ਉਹ ਲੈ ਲੂਗੀ ਭਾਗ ਤੋਂ। ਅੱਛਾ, ਜਿਹੜੀ ਗੱਲ ਤੁਸੀਂ ਕਹੀ ਹੈ, ਮੈਨੂੰ ਉਹਦੇ ਵਿੱਚੋਂ ਜਿਹੜੀ ਇੱਕ ਕਨਸੋਜ ਜੀ ਮੇਰੇ ਕੰਨ ਦੇ ਵਿੱਚ ਪੈਂਦੀ ਹੈ ਜਾਂ ਮੇਰੇ ਦਿਮਾਗ ਦੇ ਵਿੱਚ ਜਿਵੇਂ ਆਉਂਦੀ ਆ, ਉਹ ਇਹ ਬਣਦੀ ਹੈ ਕਿ ਜਿਹੜਾ ਇਹ ਨਿਜ਼ਾਮ ਹੈ, ਜਿਸ ਤਰੀਕੇ ਨਾਲ ਲੋਕ ਵਿਧਾਨ ਸਭਾ ਦੇ ਵਿੱਚ ਜਾਂਦੇ ਨੇ, ਲੋਕ ਸਭਾ ਦੇ ਵਿੱਚ ਜਾਂਦੇ ਨੇ, ਉੱਥੇ ਜਿਸ ਕਿਸਮ ਦੀਆਂ ਬਹਿਸਾਂ ਹੁੰਦੀਆਂ ਨੇ, ਜਿਸ ਕਿਸਮ ਦੇ ਕਾਨੂੰਨ ਪਾਸ ਹੁੰਦੇ ਨੇ, ਉਹਦੇ ਵਿੱਚ ਇਸ ਗੱਲ ਦੀ ਗੁੰਜਾਇਸ਼ ਘੱਟ ਹੈ ਕਿ ਕਿਸਾਨਾਂ ਦੇ, ਮਜ਼ਦੂਰਾਂ ਦੇ ਤੇ ਹੋਰ ਜਿਹੜੇ ਦਬੇ ਕੁਚਲੇ ਤਬਕੇ ਨੇ ਉਹਨਾਂ ਦੀ ਸੁਣਵਾਈ ਹੋਵੇ। ਤੇ ਇਸ ਸੁਣਵਾਈ ਲਈ ਜ਼ਰੂਰੀ ਹੈ ਕਿ ਜਿਹੜੇ ਉੱਥੇ ਬੈਠੇ ਨੇ ਉਹਨਾਂ ਦੇ ਉੱਤੇ ਦਬਾਅ ਜਿਹੜਾ ਹੈਗਾ ਉਹ ਕਿਸੇ ਹੋਰ ਪਾਸਿਓਂ ਹੋਵੇ, ਜਿਹਨੂੰ ਤੁਸੀਂ ਲੋਕਾਂ, ਇਹ ਮੈਂ ਠੀਕ ਸਮਝ ਰਿਹਾ ਗੱਲ? ਬਿਲਕੁਲ ਇਹੀ ਵਜ੍ਹਾ ਹੈ ਸਾਡੀ ਜਥੇਬੰਦੀ ਵੱਲੋਂ ਇਸ ਨੀਤੀ ਅਖਤਿਆਰ ਕਰਨ ਦੀ ਸਿਆਸਤ ਬਾਰੇ ਵੀ ਕਿਸਾਨ ਹਿੱਤਾਂ ਦੀ ਸਿਆਸਤ 'ਤੇ ਪਹਿਰਾ ਦੇਵਾਂਗੇ ਇਸ ਸਿਸਟਮ ਦੇ ਵਿੱਚ। ਅਸੈਂਬਲੀਆਂ ਪਾਰਲੀਮੈਂਟਾਂ 'ਚ ਜਾ ਕੇ, ਕਿਉਂਕਿ ਪਹਿਲੀ ਗੱਲ ਤਾਂ ਕੁਛ ਕਿਸਾਨ ਆਗੂਆਂ ਨੇ ਇਹੋ ਜਿਹੇ ਤਜਰਬੇ ਕੀਤੇ ਆ ਬੀਤੇ 'ਚ ਜੀ, ਜਦੋਂ ਸਿਖਰਾਂ 'ਤੇ ਘੋਲ ਪਹੁੰਚ ਗਿਆ ਸਿਆਸੀ ਪਾਰਟੀਆਂ ਬਣਾ ਕੇ ਸਿਆਸਤ 'ਚ ਵੜਨ ਦਾ, ਉਹ ਜਿੰਨੀ ਬੁਰੀ ਤਰ੍ਹਾਂ ਉਹ ਫੇਲ ਹੋਏ ਆ ਉਹ ਸਭ ਦੇ ਸਾਹਮਣੇ ਆ। ਮੈਂ ਕਿਸੇ ਦਾ ਨਾਂ ਨਹੀਂ ਲੈਣਾ। ਨਹੀਂ, ਤੁਸੀਂ ਇਹਨੂੰ ਕੀ ਕਹਿਣਾ ਚਾਹੁੰਦੇ? ਹਾਂਜੀ, ਜਿੱਥੋਂ ਤੱਕ ਇਹ ਹੈਗਾ ਵੀ ਬਿਲਕੁਲ ਜਿਹੜੇ ਵੀ ਅਸੈਂਬਲੀ ਪਾਰਲੀਮੈਂਟਾਂ 'ਚ ਜਾ ਕੇ ਉੱਥੇ ਵੀ ਕੀ ਹੁੰਦਾ, ਆਹ ਕਾਨੂੰਨ ਪਾਸ ਕਰਾਉਣ ਵਾਲੇ ਜਿਹੜੇ ਮੁੱਦਿਆਂ 'ਤੇ ਆ ਇਸ ਵੇਲੇ ਘੋਲ ਚੱਲ ਰਿਹਾ ਹੈ, ਬਹਿਸ ਹੀ ਨਹੀਂ ਕਰਾਈ ਪਾਰਲੀਮੈਂਟ ਦੇ ਵਿੱਚ। ਇਹ ਕਿੱਧਰਲੀ ਜਮਹੂਰੀਅਤ ਹੈ? ਇਦੋਂ ਵੀ ਗਾਹਾਂ ਸੰਵਿਧਾਨ 'ਚ ਖੇਤੀ ਨੂੰ ਰਾਜ ਦਾ ਵਿਸ਼ਾ ਬਣਾਇਆ ਹੈ, ਸਟੇਟ ਦਾ। ਇਹ ਥੋਥੀ ਦਲੀਲ ਦੇ ਕੇ ਵੀ ਅਸੀਂ ਤਾਂ ਵਪਾਰ ਦੇ ਕਾਨੂੰਨ ਬਣਾਏ, ਖੇਤੀ ਵਪਾਰ ਦੇ, ਤੇ ਖੇਤੀ ਦਾ ਸਾਰਾ ਕਾਰੋਬਾਰ ਆਪਦੀ ਮੁੱਠੀ 'ਚ ਲੈਣ ਦੇ, ਪ੍ਰਾਈਵੇਟ ਕੰਪਨੀਆਂ ਦੇ, ਕਾਰਪੋਰੇਟਾਂ ਦੇ, ਸਾਮਰਾਜੀ ਕੰਪਨੀਆਂ ਦੇ, ਉਹਨਾਂ ਦੀ ਮੁੱਠੀ 'ਚ ਲੈਣ ਦੇ ਕਾਨੂੰਨ ਬਣਾਤੇ। ਤੇ ਬਹਿਸ ਬਿਲਕੁਲ ਨਹੀਂ ਹੋਣ ਦਿੱਤੀ, ਲੋਕ ਸਭਾ 'ਚ ਤਾਂ ਬਿਲਕੁਲ ਨਹੀਂ ਹੋਣ ਦਿੱਤੀ। ਜੇ ਰਾਜ ਸਭਾ 'ਚ ਕਿਸੇ MP ਨੇ ਸਵਾਲ ਉਠਾਇਆ ਤਾਂ ਉਹਨਾਂ ਨੂੰ ਸਸਪੈਂਡ ਕਰਤਾ। ਮਤਲਬ ਜਿਸ ਤਰੀਕੇ ਨਾਲ ਜਮਹੂਰੀਅਤ ਕਿੱਧਰਲੀ ਹੈ, ਇੱਥੇ ਕਿਸੇ ਦੇ ਨਹੀਂ ਪੁੱਗਣ ਦਿੰਦੇ। ਜਿਹੜੀਆਂ ਇਹਨਾਂ ਦੇ ਪਿੱਛੇ ਤਾਕਤਾਂ ਖੜੀਆਂ, ਜਿਹਦੇ ਜ਼ੋਰ ਤੇ ਸਰਕਾਰ ਹੁਣ ਆਕੜੀ ਬੈਠੀ ਹੈ, ਉਹ ਹੈਗੀਆਂ ਦੁਨੀਆ ਭਰ ਦੀਆਂ ਸਾਮਰਾਜੀ ਤਾਕਤਾਂ, WTO, IMF, ਵਰਲਡ ਬੈਂਕ। ਉਹ ਤਾਕਤਾਂ ਇਹਨਾਂ ਦੀ ਪਿੱਠ 'ਤੇ ਖੜੀਆਂ। ਉਹਨਾਂ ਦੇ ਹਿੱਤ ਪੂਰਨ ਵਾਸਤੇ ਕਾਨੂੰਨ ਇਹ ਵੀ ਬਣੇ ਆ, ਤੇ ਹੋਰ ਵੀ ਅਨੇਕਾਂ ਕਿਸਮਾਂ ਦੇ ਕਾਨੂੰਨ, ਆਹ ਜਿੰਨੇ ਸਾਰੇ ਮਹਿਕਮੇ ਉਹ ਨਿੱਜੀ ਕਾਰਪੋਰੇਸ਼ਨਾਂ ਨੂੰ ਸੰਭਾਲੇ ਜਾ ਰਹੇ ਆ, ਕਿ ਸਕੂਲ, ਕਾਲਜ, ਕੀ ਹਸਪਤਾਲ, ਕੀ ਬਿਜਲੀ ਘਰ, ਕੀ ਰੇਲਾਂ, ਕੀ ਸੜਕਾਂ, ਕੀ ਹਵਾਈ ਜਹਾਜ਼, ਕੀ ਸਾਰਾ ਕੁਛ ਹੀ ਜੀ। ਇਹ ਗੱਲ ਤਾਂ ਜਿਹੜੀ ਹੈਗੀ ਹੈ ਲਗਾਤਾਰ ਹੁੰਦੀ ਰਹੀ ਹੈ ਕਿ ਕਿਸ ਤਰੀਕੇ ਨਾਲ ਜਿਹੜੀਆਂ ਕਾਰਪੋਰੇਟ ਕੰਪਨੀਆਂ ਨੇ ਉਹ ਆਪਣਾ ਘੇਰਾ ਵਧਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਤੇ ਕਿਸ ਤਰੀਕੇ ਨਾਲ ਜਿਹੜੀ ਕੇਂਦਰੀ ਸਰਕਾਰ ਹੈ ਉਹ ਸੂਬਿਆਂ ਦੇ ਜਿਹੜੇ ਅਧਿਕਾਰ ਖੇਤਰ ਦੇ ਵਿੱਚ ਜਾ ਕੇ ਆਪਣਾ ਅਧਿਕਾਰ ਖੇਤਰ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਂ ਵਾਪਸ ਆਪਣੇ ਬੁਨਿਆਦੀ ਸਵਾਲ ਤੇ ਆਵਾਂਗਾ ਕਿ ਜਦੋਂ ਤੁਸੀਂ ਇਹ ਕਹਿ ਰਹੇ ਹੋ ਕਿ ਬਹੁਤ ਸਾਰੇ ਕਿਸਾਨਾਂ ਨੇ ਜਾਂ ਹੋਰ ਲੋਕਾਂ ਨੇ ਵਿਧਾਨ ਸਭਾ ਵਾਲਾ, ਲੋਕ ਸਭਾ ਵਾਲਾ ਰਾਹ ਅਖਤਿਆਰ ਕਰਕੇ ਦੇਖ ਲਿਆ ਤੇ ਉਹ ਬੁਰੀ ਤਰ੍ਹਾਂ ਨਾਕਾਮਯਾਬ ਹੋਏ ਨੇ, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਸੋਚ ਮੁਤਾਬਕ ਜਿਹੜੀ ਇਹ ਨਾਕਾਮਯਾਬੀ ਹੈ, ਇਹ ਉਹ ਬੰਦਿਆਂ ਦੀ ਨਾਕਾਮਯਾਬੀ ਹੈ ਜਾਂ ਇਸ ਨਿਜ਼ਾਮ ਦੇ ਅੰਦਰ ਉਸ ਕਿਸਮ ਦੀ ਪੁੱਗਤ ਹੈ ਹੀ ਨਹੀਂ ਬੰਦੇ ਦੀ?
ਕੀ ਕਹਿਣਾ ਚਾਹੁੰਦੇ ਹੋ? ਇਹ ਬੰਦਿਆਂ ਦੀ ਨਾਕਾਮੀ ਤਾਂ ਹੈਗੀ, ਉਹਨਾਂ ਦੀ ਸੋਚ ਦੀ ਨਾਕਾਮੀ ਤਾਂ ਹੈਗੀ ਹੈ। ਮਤਲਬ ਉਹਨਾਂ ਨੇ ਜਦੋਂ ਇਹ ਰਾਹ ਅਖਤਿਆਰ ਕੀਤਾ ਤੇ ਉਹਨੂੰ ਤੁਸੀਂ ਕਹਿੰਦੇ ਹੋ ਕਿ ਉਸੇ ਵੇਲੇ ਗਲਤੀ ਕਰ ਰਹੇ ਸੀ? ਹਾਂ, ਅਸੀਂ ਉਦੋਂ ਅੰਦਰ ਸੀਗੇ, ਬਕਾਇਦਾ ਉਹਨਾਂ ਦੀ ਜਥੇਬੰਦੀ ਦੇ ਟੋਕਦੇ ਰਹੇ ਆ, ਬਹਿਸਾਂ ਕਰਦੇ ਰਹੇ, ਸਾਨੂੰ ਜਥੇਬੰਦੀ ਚੋਂ ਕੱਢਿਆ ਵੀ ਗਿਆ ਇਹਨਾਂ ਗੱਲਾਂ ਕਰਕੇ ਜੀ। ਇਸ ਕਰਕੇ ਜਿੱਥੋਂ ਤੱਕ ਤਾਲੁਕ ਹੈ ਵੀ ਇਹ ਸਿਸਟਮ ਜਿਹੜਾ ਬਣ ਚੁੱਕਿਆ, ਚਾਹੇ ਉਹ ਪਾਰਲੀਮੈਂਟਾਂ ਦਾ, ਅਸੈਂਬਲੀਆਂ ਦਾ, ਪੰਚਾਇਤਾਂ ਦਾ, ਜੋ ਵੀ ਸਿਸਟਮ ਪੂਰਾ ਰਾਜ ਪ੍ਰਬੰਧ ਹੈਗਾ, ਜਿਹਦੇ 4 ਥੰਮ ਗਿਣੇ ਜਾਂਦੇ ਆ: ਕਾਨੂੰਨ ਸਾਜ਼, ਕਾਨੂੰਨ ਲਾਗੂ ਕਰਨ ਵਾਲੀ ਮਸ਼ੀਨਰੀ, ਅਦਾਲਤੀ ਮਸ਼ੀਨਰੀ ਤੇ ਮੀਡੀਆ। ਇਹ ਸਾਰੇ ਦੇ ਸਾਰੇ ਉਹਨਾਂ ਸਾਮਰਾਜੀ ਕਾਰਪੋਰੇਟਾਂ ਦੀ ਸੇਵਾ 'ਚ ਜੁਟੇ ਹੋਏ ਆ। ਕੀ ਕਹਿਣਾ, ਕਿਤੇ ਕੋਈ ਮਾੜਾ ਮੋਟਾ ਲਫ਼ਜ਼ ਕੱਢਤਾ ਮੂੰਹ ਦੇ ਵਿੱਚੋਂ, ਕੋਈ ਉਹੋ ਜਿਹਾ ਫੈਸਲਾ ਕਰ ਲਿਆ ਜਿਹਦੇ ਨਾਲ ਚਿਹਰਾ ਬਚਿਆ ਰਵੇ, ਨਹੀਂ ਤਾਂ ਇਹ ਪੁੱਗਣ ਨਹੀਂ ਦਿੰਦੇ। ਜੇ ਕੋਈ ਪਹੁੰਚ ਵੀ ਜਾਵੇ ਅਸੈਂਬਲੀ 'ਚ, ਪਾਰਲੀਮੈਂਟ ਦੇ ਵਿੱਚ, ਉਹਦੀ ਕੋਈ ਨਹੀਂ ਸੁਣਦਾ। ਮੈਂ ਦੱਸ ਕੇ ਹਟਿਆ। ਜਦੋਂ ਤੁਸੀਂ ਵਿਧਾਨ ਸਭਾ ਦੇ ਉੱਤੇ ਤੇ ਲੋਕ ਸਭਾ ਦੇ ਉੱਤੇ ਤੇ ਇਹਦੇ ਨਾਲ ਚੱਲਦਾ ਜਿਹੜਾ ਨਿਜ਼ਾਮ ਹੈ, ਜਿਹੜੇ ਜਮਹੂਰੀਅਤ ਦੇ 4 ਥੰਮ ਹੋਣ ਦਾ ਦਾਅਵੇ ਨੇ, ਤੁਸੀਂ ਉਹਨਾਂ ਸਾਰਿਆਂ ਦੇ ਉੱਤੇ ਇੱਕ ਸਵਾਲ ਕਰ ਰਹੇ ਹੋ ਕਿ ਇਹ ਆਮ ਆਦਮੀ ਦੀ, ਗਰੀਬ ਦੀ, ਦਬੇ ਕੁਚਲੇ ਦੀ ਸੁਣਵਾਈ ਇੱਥੇ ਨਹੀਂ ਹੈਗੀ ਹੈ। ਤੇ ਇਹਦਾ ਕੀ ਮਤਲਬ ਹੈ ਕਿ ਪਿਛਲੇ 70 ਸਾਲ ਦਾ ਨਿਜ਼ਾਮ ਜਿਹੜਾ ਹੈਗਾ, ਉਹਨੂੰ ਤੁਸੀਂ ਕੀ ਸਮਝਦੇ ਹੋ ਕਿ ਇੱਥੇ ਕੋਈ ਆਜ਼ਾਦੀ ਆਈ, ਨਹੀਂ ਆਈ? ਦੇਖੋ, ਆਜ਼ਾਦੀ ਆਈ ਕਿ ਨਹੀਂ ਆਈ ਇਹ ਅਮਲ 'ਚੋਂ ਪਤਾ ਲੱਗਦਾ ਹੁੰਦਾ ਹੈ। ਇੱਥੇ ਆਮ ਲੋਕਾਂ ਵਾਸਤੇ ਤਾਂ ਕੋਈ ਆਜ਼ਾਦੀ ਨਹੀਂ ਆਈ। ਹਾਂ, ਜਿਹੜੇ ਕਹਿ ਲਓ ਵੀ ਸਿੱਧੇ ਅੰਗਰੇਜ਼ਾਂ ਦੇ ਜਾਂ ਉਹ ਸਾਮਰਾਜੀ ਕੰਪਨੀਆਂ ਦੇ ਨੁਮਾਇੰਦਿਆਂ ਵਜੋਂ ਰਾਜ ਕਰਦੇ ਸੀ, ਉਹਦੀ ਥਾਂ ਇੱਥੋਂ ਵਾਲੇ ਚਿਹਰੇ ਜਿਹੜੇ ਲੋਕਲ ਉਹ ਆ ਗਏ, ਉਹਨਾਂ ਵਾਸਤੇ ਤਾਂ ਆਜ਼ਾਦੀ ਆ ਗਈ। ਪਰ ਆਮ ਜਨਤਾ ਵਾਸਤੇ ਇਹ ਸਿਸਟਮ ਮੈਂ ਪਹਿਲਾਂ ਦੱਸ ਚੁੱਕਿਆ ਵੀ ਉਸ ਸਾਮਰਾਜੀ ਸਿੱਧੀ ਗੁਲਾਮੀ ਨਾਲੋਂ ਵੀ ਮਾੜਾ ਸਾਬਤ ਹੋ ਗਿਆ। ਉਦੋਂ ਵੀ ਇਹ ਮਾੜਾ ਸਾਬਤ ਹੋ ਗਿਆ, ਉਦੋਂ ਵੀ ਕਿਤੇ ਜ਼ਿਆਦਾ ਕਰਜ਼ੇ ਚੜ੍ਹ ਗਏ, ਕਿੰਨੀਆਂ ਜ਼ਮੀਨਾਂ ਖੋਲੀਆਂ, ਕਿੰਨੇ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਲਈ ਮਜਬੂਰ ਕਰਤੇ। ਇਹ ਉਦੋਂ ਵੀ ਜ਼ਿਆਦਾ ਮਾੜਾ ਸਾਬਤ ਹੋ ਗਿਆ ਜੀ। ਦੂਜਾ ਪੱਖ ਹੈ ਜਿਹਦਾ ਇੱਕੋ ਇੱਕ ਹੱਲ ਅਸੀਂ ਸੋਚਦੇ ਹਾਂ ਵੀ ਇਸ ਸਿਸਟਮ ਦੀਆਂ ਸਾਰੀਆਂ ਬੁਰਾਈਆਂ ਦੇ ਤੇ ਉਹਦੇ ਪਿੱਛੇ ਜਿਹੜੀਆਂ ਤਾਕਤਾਂ ਖੜੀਆਂ, ਦੁਸ਼ਮਣ ਜਿਨ੍ਹਾਂ ਨਾਲ, ਅਸਲ ਜਿਨ੍ਹਾਂ ਨਾਲ ਦੁਸ਼ਮਣੀ ਹੈ, ਜੇ ਐਂ ਕਹਿਣਾ ਹੋਵੇ ਜਿਹੜੀ ਬਾਬੇ ਨਾਨਕ ਨੇ ਦਿਖਾਈ ਸੀ ਮਲਕ ਭਾਗੂਆਂ ਦੇ ਨਾਲ ਤੇ ਭਾਈ ਲਾਲੋਆਂ ਦੇ ਨਾਲ ਖੜੇ ਸੀ, ਉਹ ਵੀ ਅਸੀਂ ਤਾਂ ਇੱਧਰ ਇਹਨਾਂ ਨਾਲ ਕਿਰਤੀ ਲੋਕਾਂ ਦੇ ਨਾਲ, ਉਹ ਜਿਹੜੀ ਮਲਕ ਭਾਗੂਆਂ ਦੀ, ਲੁਟੇਰਿਆਂ ਦੀ, ਸਾਮਰਾਜੀਆਂ ਦੀ ਜਮਾਤ ਹੈ, ਉਹਦੇ ਬਾਰੇ ਜਾਗਰਤ ਚੇਤਨ ਕਰਕੇ ਉਹਨੂੰ ਦੁਸ਼ਮਣ ਦਿਖਾ ਕੇ ਵੀ ਆਹ ਦੁਸ਼ਮਣ ਆ ਅਸਲ 'ਚ ਜਿਨ੍ਹਾਂ ਨਾਲ ਆਪਣੀ ਟੱਕਰ ਹੈ, ਜਿਨ੍ਹਾਂ ਨੂੰ ਆਪਾਂ ਹਰਾ ਕੇ ਇੱਥੇ ਮਜ਼ਦੂਰਾਂ ਕਿਸਾਨਾਂ ਦੀ ਭੁਗਤ ਬਣਾਉਣੀ ਚਾਹੁੰਦੇ ਹਾਂ। ਤੇ ਆਹ ਸਾਰੇ ਬੁਨਿਆਦੀ ਮਸਲੇ ਜਿਹੜੇ ਮੈਂ ਗਿਣ ਕੇ ਹਟਿਆ, ਇਹ ਸਾਰੇ ਦੇ ਸਾਰੇ ਪੂਰੇ ਕਰਾਉਣਾ ਚਾਹੁੰਦੇ ਹਾਂ। ਤੇ ਇਹਦੇ ਵਾਸਤੇ ਵੱਡੀ ਗਿਣਤੀ ਨੂੰ ਜਾਗਰਤ ਜਥੇਬੰਦ ਕਰਕੇ ਮੈਦਾਨ ਦੇ ਵਿੱਚ ਲਿਆਉਣਾ ਪਊਗਾ, ਸੰਘਰਸ਼ ਦੇ ਮੈਦਾਨ 'ਚ ਲਿਆਉਣਾ ਪਊਗਾ। ਸੰਘਰਸ਼ ਤੋਂ ਬਿਨਾਂ ਕੋਈ ਰਾਹ ਨਹੀਂ, ਇਹ ਸਾਡੀ ਸਮਝ ਹੈ। 1947 ਤੋਂ ਬਾਅਦ ਮਨੁੱਖੀ ਵਿਕਾਸ ਦੇ ਜਿੰਨੇ ਆਪਾਂ ਮੰਨਦੇ ਹਾਂ ਕਿ ਵੀ ਆਹ ਪੈਮਾਨੇ ਨੇ, ਉਹਦੇ ਵਿੱਚ ਸਿਹਤ ਦਾ ਮਾਮਲਾ ਹੋਵੇ, ਉਹਦੇ 'ਚ ਸਿੱਖਿਆ ਦਾ ਮਾਮਲਾ ਹੋਵੇ, ਉਹਦੇ ਵਿੱਚ ਜਿਹੜਾ ਇੱਕ ਜੀ ਦੀ ਆਮਦਨ ਦੇ ਵਧਣ ਦਾ ਮਾਮਲਾ ਹੋਵੇ, ਉਹ ਸਾਰਿਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਤਰੱਕੀ ਦਰਜ ਕੀਤੀ ਗਈ ਹੈ। ਜਿਹੜੀ ਉਮਰ ਹੈ ਉਹ ਮਨੁੱਖ ਦੀ ਵਧੀ ਹੈ, ਜਿਹੜੀ ਉਹਦੀ ਪ੍ਰਤੀ ਵਿਅਕਤੀ ਆਮਦਨ ਹੈਗੀ ਹੈ ਉਹ ਜਿਹੜੀ ਵਧੀ ਹੈ। ਇਸ ਜਿਹੜਾ ਮੁਲਕ ਦੇ ਵਿੱਚ ਜਿਹੜੀ ਸਿੱਖਿਆ ਦਾ ਉਹ ਪਸਾਰ ਵਧਿਆ, ਇਹਨੂੰ ਤੁਸੀਂ ਕੀ ਕਹਾਂਗੇ? ਦੇਖੋ, ਸਿੱਖਿਆ ਦਾ ਪਸਾਰਾ ਜਿਸ ਹਿਸਾਬ ਨਾਲ ਵਧਣਾ ਚਾਹੀਦਾ ਸੀ, ਜਿਸ ਹਿਸਾਬ ਨਾਲ ਆਬਾਦੀ ਵਧੀ ਹੈ, ਉਸ ਹਿਸਾਬ ਨਾਲ ਹੀ ਸਿਰਫ ਆਪਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ, ਆਪਦੇ ਸਿਸਟਮ ਨੂੰ ਚਲਾਉਣ ਵਾਸਤੇ ਕਹਿ ਲਓ ਵੀ ਮਾਹਰਾਂ ਦੀ ਲੋੜ ਸੀ। ਉਹ ਮਾਹਰ ਪੈਦਾ ਕਰਨ ਵਾਸਤੇ ਜਦੋਂ ਹੁਣ ਦੇਖਿਆ ਵੀ ਇਹ ਜਿਹੜਾ ਸਿਸਟਮ ਅਸੀਂ ਪਹਿਲਾਂ, ਕਿਉਂਕਿ ਉਹਨਾਂ ਨੂੰ ਲੋੜ ਸੀ, ਵਿੱਦਿਆ ਦਾ ਕੌਮੀਕਰਨ ਕੀਤਾ, ਇਲਾਜ ਦਾ ਕੌਮੀਕਰਨ ਕੀਤਾ, ਉਸ ਵੇਲੇ ਉਹਨਾਂ ਨੂੰ ਲੋੜ, ਉਹ ਕੌਮੀ ਮੁਕਤੀ ਲਹਿਰ ਦਾ ਜ਼ੋਰ ਵੀ ਸੀ ਉਹਦੇ ਵਿੱਚ, ਉਹ ਕੌਮੀ ਮੁਕਤੀ ਲਹਿਰ ਦਾ ਦਬਾਅ ਸੀ ਪਹਿਲਾਂ ਵਾਲਾ ਜੀ, ਜਿਹੜੀ ਲਗਾਤਾਰ ਫਿਰ ਉਦੋਂ ਮਗਰੋਂ ਵੀ ਆਹ ਖਾਸ ਕਰਕੇ ਜ਼ਮੀਨਾਂ ਵਾਲੀ ਲਹਿਰ ਤਾਂ 47 ਤੋਂ ਮਗਰੋਂ ਵੀ ਚੱਲਦੀ ਰਹੀ ਹੈ, ਜਿਹਦੇ ਕਰਕੇ ਸਰਕਾਰ ਨੂੰ ਉਹ ਜ਼ਮੀਨੀ ਸੁਧਾਰ ਕਾਨੂੰਨ, ਹੱਦਬੰਦੀ ਕਾਨੂੰਨ ਬਣਾਉਣਾ ਪਿਆ ਜੀ। ਉਹਨਾਂ ਦਬਾਵਾਂ ਕਰਕੇ ਲੋਕਾਂ ਨੂੰ ਸ਼ਾਂਤ ਕਰਨ ਵਾਸਤੇ ਤੇ ਆਪਦੀਆਂ ਲੋੜਾਂ 'ਚੋਂ ਇਹ ਕੇਰਾਂ ਸਿੱਖਿਆ ਦਾ ਪਸਾਰਾ ਕਰਤਾ। ਪਰ ਜਦੋਂ ਤੋਂ ਆ ਨਵੀਆਂ ਆਰਥਿਕ ਨੀਤੀਆਂ, ਨਵੀਆਂ ਸਿੱਖਿਆ ਨੀਤੀਆਂ ਲਾਗੂ ਹੋ ਗਈਆਂ,
ਇਹ ਆਮ ਗਰੀਬ ਕਿਸਾਨਾਂ ਮਜ਼ਦੂਰਾਂ ਕੋਲੋਂ ਸਿੱਖਿਆ ਦਾ ਹੱਕ ਖੋਹ ਲਿਆ, ਇਲਾਜ ਦਾ ਹੱਕ ਖੋਹ ਲਿਆ। ਕਿਉਂਕਿ ਜਿਹੜੇ ਢੰਗ ਨਾਲ ਨਿੱਜੀਕਰਨ ਕੀਤਾ ਜਾ ਚੁੱਕਿਆ ਇਸ ਵੇਲੇ ਸਿੱਖਿਆ ਦਾ, ਸਰਕਾਰੀ ਸਕੂਲਾਂ 'ਚ ਭਰਤੀ ਬੰਦ ਹੈ। ਜੇ ਕੋਈ ਕਰਨੀ ਵੀ ਹੈ ਤਾਂ ਉਹ 200-400 1000 2000 ਤਨਖਾਹ 'ਤੇ। ਉਹ ਕੀ ਕਰਦੇ, ਉਹ ਵਿਚਾਰੇ ਅੰਦੋਲਨਾਂ 'ਚ ਹੀ ਰਹਿੰਦੇ ਆ। ਉਹ ਬੇਰੁਜ਼ਗਾਰ ਅਧਿਆਪਕ, ਕੱਚੇ ਅਧਿਆਪਕ, ਉਹ ਕਿੱਥੋਂ ਪੂਰਾ ਮਨ ਤਨ ਲਾ ਕੇ ਪੜ੍ਹਾ ਲੈਣਗੇ ਉਹ, ਜਦੋਂ ਉਹਨਾਂ ਦੇ ਤਾਂ ਆਪਦੀਆਂ ਕਬੀਲਦਾਰੀਆਂ ਨੇ ਚੱਲਦੀਆਂ। ਇਹ ਜਿਹੜੀ ਨੀਤੀਆਂ ਲਿਆਂਦੀਆਂ ਇਹਨਾਂ ਨੇ, ਜਾਣੀ ਭਾਵੇਂ ਪਸਾਰਾ ਲੱਖ ਉਹ ਅੰਕੜੇ ਦੇਈ ਜਾਣ ਵੀ ਵਿੱਦਿਆ 'ਚ ਇੰਨਾ ਪਸਾਰਾ ਹੋ ਗਿਆ, ਇਲਾਜ 'ਚ ਇੰਨਾ ਪਸਾਰਾ ਹੋ ਗਿਆ, ਪਰ ਅੱਜ ਵੀ ਇਹ ਇਲਾਜ ਖੁਣੋਂ ਲੱਖਾਂ ਮੌਤਾਂ ਹਰ ਸਾਲ ਹੁੰਦੀਆਂ। ਅੱਜ ਵੀ ਕਰੋੜਾਂ ਵਿਦਿਆਰਥੀ ਪ੍ਰਾਈਵੇਟ ਸਕੂਲਾਂ ਕਾਲਜਾਂ 'ਚ ਵਿੱਦਿਆ ਨਾ ਲੈ ਸਕਣ ਕਰਕੇ, ਖਰਚੇ ਨਾ ਝੱਲ ਸਕਣ ਕਰਕੇ ਘਰਾਂ ਨੂੰ ਜਾਂਦੇ ਆ, ਉਹ ਵਿੱਦਿਆ ਤੋਂ ਵਾਂਝੇ ਹੋ ਗਏ। ਇਸੇ ਤਰ੍ਹਾਂ ਆਹ ਬਿਜਲੀ ਬਿੱਲ ਜਿਹੜਾ ਲਿਆਂਦਾ, ਇਹਦੇ ਨਾਲ ਤਾਂ ਜਮਾਂ ਹੀ ਉਹ ਹੱਕ ਖੋਇਆ ਜਾਣਾ। ਵੈਸੇ ਪਹਿਲਾਂ ਵੀ ਜਿਹੜੇ ਆਹ ਪ੍ਰਾਈਵੇਟ ਕੰਪਨੀਆਂ ਤੋਂ ਬਿਜਲੀਆਂ ਲੈ ਕੇ ਦੇਣ ਦੇ ਸਮਝੌਤੇ ਆ ਜਿਹੜੇ, ਉਹਨਾਂ ਨੇ ਇੰਨੀ ਮਹਿੰਗੀ ਕਰਤੀ ਵੀ ਆਮ ਲੋਕ ਵਰਤ ਨਹੀਂ ਸਕਦੇ ਉਹਨੂੰ। ਅੱਛਾ, ਹੁਣ ਜਿਹੜਾ ਤੁਸੀਂ ਬਹੁਤ ਸਾਰੀ ਗੱਲ ਜਿਹੜੀ ਹੈਗੀ ਹੈ ਉਹ ਆਪਣੇ ਭਾਸ਼ਣਾਂ ਦੇ ਵਿੱਚ ਤੇ ਅੱਜ ਵੀ ਵਿਰਾਸਤ ਦੇ ਹਵਾਲੇ ਨਾਲ, ਖਾਸ ਤੌਰ ਦੇ ਉੱਤੇ ਕੌਮੀ ਮੁਕਤੀ ਲਹਿਰ ਦੇ ਵਿੱਚ ਜਿਹੜੇ ਬੰਦਿਆਂ ਨੇ ਇਹ ਦਾਅਵਾ ਕੀਤਾ ਕਿ ਸਾਨੂੰ ਇੱਕ ਬਰਾਬਰੀ ਦਾ ਸਮਾਜ ਚਾਹੀਦਾ ਜਿੱਥੇ ਸਭ ਨੂੰ ਸਭ ਮੌਕੇ ਮਿਲਣ। ਤੁਸੀਂ ਭਗਤ ਸਿੰਘ ਦਾ ਹਵਾਲਾ ਦਿੱਤਾ, ਤੁਸੀਂ ਊਧਮ ਸਿੰਘ ਦਾ ਹਵਾਲਾ ਦਿੱਤਾ, ਤੁਸੀਂ ਗਦਰ ਮੂਵਮੈਂਟ ਦਾ ਹਵਾਲਾ ਦਿੱਤਾ, ਅਕਾਲੀ ਬੱਬਰ ਅਕਾਲੀ ਲਹਿਰ ਦਾ ਹਵਾਲਾ ਦਿੱਤਾ। ਉਹ ਤੋਂ ਬਾਅਦ ਇਹ ਗੱਲ ਹੋਈ ਕਿ 1947 ਤੋਂ ਬਾਅਦ ਜਦੋਂ ਇਸ ਨਿਜ਼ਾਮ ਨੇ ਆਪਣੀਆਂ ਨੀਤੀਆਂ ਲਾਗੂ ਕੀਤੀਆਂ ਤੇ ਕੌਮੀ ਮੁਕਤੀ ਲਹਿਰ ਦਾ ਜਿਹੜਾ ਜ਼ੋਰ ਸੀਗਾ ਉਹ ਵੀ ਉਹਦੇ ਵਿੱਚ ਅਸਰਅੰਦਾਜ਼ ਹੁੰਦਾ ਸੀਗਾ। ਕਿ ਜਦੋਂ ਤੁਸੀਂ ਸਾਰੀ ਗੱਲ ਕਰਦੇ ਹੋ, ਤੁਸੀਂ ਉਸ ਜਿਹੜਾ ਜ਼ੋਰ ਹੈ ਉਹਦੀ ਮੁੜ ਬਹਾਲੀ ਦੀ ਗੱਲ ਕਰਦੇ ਆ ਕਿ ਉਹ ਪੁੱਗਤ ਜਿਹੜੀ ਹੈਗੀ ਆ ਉਹ ਦੁਬਾਰਾ ਹੋਵੇ? ਉਦੋਂ ਵੀ ਵੱਡੀ ਪੁੱਗਤ ਬਣਾਉਣੀ ਪੈਣੀ ਹੈ, ਕਿਉਂਕਿ ਜੇ ਉਦੋਂ ਇਸ ਹਾਣ ਦੀ ਪੁੱਗਤ ਬਣੀ ਹੁੰਦੀ ਕਿਸਾਨਾਂ ਮਜ਼ਦੂਰਾਂ ਦੀ, ਜੋ ਭਗਤ ਤੇ ਉਹ ਕਾਇਮ ਰਹਿ ਪਾਉਂਦੀ, ਜੋ ਭਗਤ ਉਹਨਾਂ ਨੇ ਲਿਖਤਾ ਸੀ ਆਪਦੀਆਂ ਲਿਖਤਾਂ ਦੇ ਵਿੱਚ ਜੀ, ਬਈ ਜੇ ਲੋਕ ਇਸ ਰਾਹ ਨਾ ਤੁਰੇ ਤਾਂ ਉਹ ਫਿਰ ਜਿਹੜੀ ਮਨੁੱਖ ਦੀ ਲੁੱਟ ਹੈ ਇਹ ਖਤਮ ਨਹੀਂ ਹੋਣੀ, ਖਰੀ ਆਜ਼ਾਦੀ ਨਹੀਂ ਮਿਲਣੀ। ਤੇ ਉਹ ਆ ਸਾਬਤ ਹੋਊਗੀ ਗੱਲ ਵੀ ਲੋਕਾਂ ਦਾ ਵੱਡਾ ਹਿੱਸਾ ਉਸ ਕੌਮੀ ਮੁਕਤੀ ਲਹਿਰ ਦਾ ਹਿੱਸਾ ਨਹੀਂ ਬਣ ਸਕਿਆ ਜਿਹੋ ਜੀ ਉਹ ਕੁਰਬਾਨੀਆਂ ਦੇਣ ਵਾਲੇ ਲੋਕ ਸੋਚਦੇ ਸੀ ਜੀ। ਉਹ ਕਸਰ ਪੂਰੀ ਕਰਨੀ ਹੈ ਹੁਣ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਈ ਭਰਾ ਵਰਤ ਲੈਂਦੇ ਆ ਇਹ ਆ ਹੁਣ ਦੀ ਹਾਲਾਤ ਬਾਰੇ, ਆ ਹੁਣ ਦੇ ਘੋਲ ਬਾਰੇ, ਵੀ ਇਹ ਆਜ਼ਾਦੀ ਦੀ ਦੂਜੀ ਲੜਾਈ ਹੈ। ਇਹਨੂੰ ਐਂ ਵੀ ਕਈ ਪੇਸ਼ ਕਰ, ਇਹ ਤਾਂ ਜਿੰਨੀਆਂ ਲਹਿਰਾਂ ਪਿਛਲੇ ਸਾਲਾਂ ਦੇ ਵਿੱਚ ਆਈਆਂ ਨੇ, ਹਰੇਕ ਦੇ ਜਿਹੜੇ ਆਗੂ ਨੇ ਉਹਨਾਂ ਨੇ ਇਹੀ ਦਾਅਵੇ ਕੀਤੇ ਨੇ। ਆਮ ਆਦਮੀ ਪਾਰਟੀ ਨੇ ਇਹ ਦਾਅਵਾ ਕੀਤਾ, ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਲਹਿਰ ਸੀ ਉਹਨੇ ਇਹ ਦਾਅਵਾ ਕੀਤਾ, ਜੇਪੀ ਦੀ ਲਹਿਰ ਨੇ ਦਾਅਵਾ ਕੀਤਾ ਕਿ ਆਜ਼ਾਦੀ ਦੀ ਦੂਜੀ ਲੜਾਈ ਹੈ। ਇਹ ਮੁਹਾਵਰਾ ਤੇ ਬਹੁਤ ਵਰਤਿਆ ਜਾ ਚੁੱਕਿਆ ਤੇ ਪਰ ਫਿਰ ਵੀ ਵਰਤਿਆ ਜਾ ਸਕਦਾ ਜੀ। ਤੁਸੀਂ ਦੋ ਗੱਲਾਂ ਹੋਈਆਂ ਕਿ ਵੀ ਤੁਸੀਂ ਜਿਹੜਾ ਇਹ 70 ਸਾਲ ਦਾ ਨਿਜ਼ਾਮ ਹੈ ਜਿਸ ਕਿਸਮ ਨਾਲ ਇੱਥੇ ਇਹ ਚੱਲ ਰਿਹਾ ਹੈ ਉਹਦੀਆਂ ਨਾਕਾਮਯਾਬੀਆਂ ਦੀ ਇੱਕ ਲੰਬੀ ਫਹਿਰਿਸਤ ਹੈ। ਦੂਜੇ ਪਾਸੇ ਤੁਸੀਂ ਇਹ ਗੱਲ ਕੀਤੀ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹਦੀਆਂ ਕਿਸ ਕਿਸਮ ਦੀਆਂ ਦਾਅਵੇਦਾਰੀਆਂ ਨੇ ਤੇ ਕਿਸ ਕਿਸਮ ਦੇ ਵਾਅਦੇ ਜਿਹੜੇ ਉਹਦੇ ਆਵਾਮ ਨਾਲ, ਖਾਸ ਤੌਰ ਦੇ ਉੱਤੇ ਕਿਸਾਨੀ ਦੇ ਨਾਲ ਹੈਗੇ ਆ, ਉਹਨਾਂ ਦੀ ਗੱਲ ਕੀਤੀ ਹੈ। ਇਹ ਦੋਨੇ ਚੀਜ਼ਾਂ ਜੋੜਨੀਆਂ ਨੇ 15 ਅਗਸਤ ਨੂੰ। 15 ਅਗਸਤ ਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ ਉਹ ਆਜ਼ਾਦੀ ਦਿਵਸ ਮਨਾ ਰਿਹਾ। ਉਹਦੇ ਬਾਰੇ ਤੁਸੀਂ ਕੀ ਕਹੋਗੇ? ਇੱਕ ਪਾਸੇ ਆਜ਼ਾਦੀ ਦੇ ਉੱਤੇ ਇੰਨੇ ਸਵਾਲ ਨੇ ਤੇ ਦੂਜੇ ਪਾਸੇ ਜਸ਼ਨ ਦੇ ਵਿੱਚ ਵੀ ਸ਼ਾਮਿਲ ਹੋ। ਦੇਖੋ, ਸੰਯੁਕਤ ਮੋਰਚਾ ਜਸ਼ਨ ਦੇ ਵਿੱਚ ਨਹੀਂ ਸ਼ਾਮਿਲ ਹੋ ਰਿਹਾ। ਸੰਯੁਕਤ ਮੋਰਚੇ ਨੇ ਆਜ਼ਾਦ ਸੱਦਾ ਦਿੱਤਾ ਹੈ। ਉਸ ਦਿਨ ਤੇ ਕਾਫਲਾ ਮਾਰਚ ਲਿਜਾ ਕੇ SDM DC ਦਫ਼ਤਰਾਂ ਤੱਕ ਇਹਨਾਂ ਮੰਗਾਂ ਤੇ, ਜਿਹੜੀਆਂ ਮੰਗਾਂ ਤੇ ਮੋਰਚਾ ਚੱਲ ਰਿਹਾ ਇਹਨਾਂ ਤੇ ਦਬਾਅ ਪਾਉਣ ਦਾ ਜੀ, ਤੇ ਨਾਲ ਹੀ ਜਿਹੜੇ ਬੁਨਿਆਦੀ ਮਸਲੇ ਆ ਕਿਸਾਨੀ ਦੇ ਉਹਨਾਂ ਨੂੰ ਉਭਾਰਨ ਦਾ। ਤੇ ਉਸ ਮੌਕੇ ਤੇ ਸਾਡੀ ਜਥੇਬੰਦੀ ਨੇ, ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ, ਇਸ ਫੈਸਲੇ ਨੂੰ ਲਾਗੂ ਕਰਦੇ ਹੋਏ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕੋਈ ਉਸ ਤਰ੍ਹਾਂ ਪੱਕੇ ਮੋਰਚੇ ਨਹੀਂ ਚੱਲ ਰਹੇ, ਟੋਲ ਪਲਾਜ਼ਿਆਂ ਤੇ ਜਾਂ ਰਿਲਾਇੰਸ ਪੰਪਾਂ ਤੇ ਜਾਂ ਸ਼ਾਪਿੰਗ ਮਾਲਾਂ ਤੇ ਜਾਂ ਹੋਰ ਇਸ ਤਰ੍ਹਾਂ ਜਿੰਨੇ ਵੀ ਆਹ ਕੋਈ 40-50 ਥਾਂ ਜਿਹੜੇ ਤੁਹਾਡੇ ਮੁਕਾਮੀ ਪੱਧਰ ਦੇ ਉੱਤੇ ਮੋਰਚੇ ਲੱਗੇ, ਜਿਹੜੇ ਇੱਥੇ ਮੁਕਾਮੀ ਪੱਧਰ ਤੇ, ਉਹਨਾਂ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਦੇ ਕਾਫਲਾ ਮਾਰਚ ਲਿਜਾ ਕੇ ਉੱਥੇ ਗੱਲ ਉਭਾਰੀ ਜਾਊਗੀ
ਜਿਹੜੇ ਜ਼ਿਲ੍ਹਿਆਂ 'ਚ ਨਹੀਂ ਲੱਗੇ ਉੱਥੇ SDM-DC ਦਫ਼ਤਰਾਂ ਤੱਕ ਕਾਫਲਾ ਮਾਰਚ ਲਿਜਾਏ ਜਾਣਗੇ। ਵਿਸ਼ੇਸ਼ ਤੌਰ ਤੇ 3 ਥਾਵਾਂ ਅਸੀਂ ਚੁਣੀਆਂ ਪੰਜਾਬ ਦੇ ਵਿੱਚ, ਜਿੱਥੇ ਉਸ ਦਿਨ ਤੇ ਬਹੁਤ ਵੱਡੇ ਇਕੱਠ ਕਰਕੇ ਜਿਹੜੀਆਂ ਸਾਮਰਾਜੀ ਕੰਪਨੀਆਂ ਨੂੰ ਸਾਰਾ ਕੁਝ ਸੰਭਾਲਣ ਤੇ ਤੁਲੀ ਹੋਈ ਹੈ ਮੋਦੀ ਸਰਕਾਰ, ਹਕੂਮਤ, ਉਹਨਾਂ ਦੇ ਵਿਰੁੱਧ ਲੋਕਾਂ ਦਾ ਗੁੱਸਾ, ਨਫ਼ਰਤ ਹੋਰ ਪ੍ਰਚੰਡ ਕਰਨ ਦਾ ਜਿਹੜਾ ਉਹ ਟੀਚਾ ਮਿਥਿਆ ਹੈਗਾ। 3 ਥਾਵਾਂ ਚੁਣੀਆਂ ਪੰਜਾਬ ਦੇ ਵਿੱਚ। ਇੱਕ ਅਡਾਨੀ ਦਾ ਸੈਲੋ ਗੋਦਾਮ ਹੈ ਮੋਗਾ ਜ਼ਿਲ੍ਹੇ 'ਚ, ਡਗਰੂ। ਇੱਕ ਅਡਾਨੀ ਦਾ ਸੋਲਰ ਪਾਵਰ ਪਲਾਂਟ ਹੈ ਬਠਿੰਡਾ ਜ਼ਿਲ੍ਹੇ 'ਚ। ਇੱਕ ਟੋਲ ਪਲਾਜ਼ਾ ਕਾਲਾ ਝਾੜ, ਉਹ ਵੀ ਸਾਮਰਾਜੀ ਕੰਪਨੀ ਦਾ। ਇਹਨਾਂ 3 ਥਾਵਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਕਿਸਾਨਾਂ ਦੇ ਇਕੱਠ ਕਰਕੇ ਉਹ ਵੀ ਕਾਫਲੇ ਬਣਾ ਕੇ ਜਾਣਗੇ ਪਿੰਡਾਂ 'ਚੋਂ ਜੀ ਉੱਥੋਂ ਤੱਕ ਜੀ। ਇਹ ਉਹ ਤੁਹਾਡੀ ਕਾਫਲਾ ਮਾਰਚ ਕਰਕੇ ਉੱਥੇ ਆ ਜਿਹੜੀਆਂ ਬੁਨਿਆਦੀ ਮੰਗਾਂ ਹੈ ਕਿਸਾਨਾਂ ਦੀਆਂ, ਇਹ ਵੀ ਨਾਲ ਪਹਿਲੇ ਨੰਬਰ ਤੇ ਆਹ ਖਾਲੇ ਖੇਤੀ ਕਾਨੂੰਨਾਂ ਵਾਲੀ, ਬਿਜਲੀ ਬਿੱਲ ਵਾਲੀ, ਪਰਾਲੀ ਆਰਡੀਨੈਂਸ ਵਾਲੀ, ਫਿਰ ਆਹ ਜਿਹੜਾ ਸਾਮਰਾਜੀ ਕੰਪਨੀਆਂ ਜਿਨ੍ਹਾਂ ਨੇ ਆ ਸਾਰੇ ਦੁਨੀਆ ਦੇ ਵਿੱਚ ਲੁੱਟ ਮਚਾਈ ਤੇ ਸਾਡੇ ਦੇਸ਼ ਦੇ ਵਿੱਚ ਆ ਸਾਰੇ ਪੌੜੇ ਕਾਲੀ ਖੇਤੀ ਕਾਨੂੰਨ ਵਾਲੇ ਉਹਨਾਂ ਨੇ ਖੜੇ ਕੀਤੇ ਆ, ਉਹਨਾਂ ਦੀ ਸੇਵਾ 'ਚ ਭੁਗਤ ਰਹੀ ਹੈ। ਫਿਰ ਉਹਨਾਂ ਦਾ ਦੇਸ਼ ਦੇ ਵਿੱਚੋਂ ਨਿਕਾਲਾ ਕਰਨਾ, ਬਾਹਰ ਕੱਢਣ, ਇਹ ਮੰਗ, ਇਹਦੇ ਨਾਲ ਸੰਬੰਧਿਤ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਫਿਰ ਉਸ ਦਿਨ ਤੇ ਉਭਾਰੀਆਂ ਜਾਣਗੀਆਂ, ਜਿਹਦੇ ਸੰਬੰਧ 'ਚ ਅਸੀਂ 1 ਲੱਖ ਦਾ ਹੱਥ ਪਰਚਾ ਛਾਪ ਕੇ ਵੀ ਬਣ ਰਹੇ ਹਾਂ ਪੂਰੇ ਜੀ। ਪੰਜਾਬ। ਇਹ ਤੁਹਾਡੀ ਆਪਣੀ ਜਥੇਬੰਦੀ ਦਾ ਫੈਸਲਾ ਹੈ ਜਾਂ ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ? ਜਿਹੜਾ ਹੱਥ ਪਰਚਾ ਤੁਸੀਂ ਲਿਖ ਕੇ ਕੱਢ ਰਹੇ ਹੋ ਸੰਯੁਕਤ ਮੋਰਚੇ ਦਾ ਜਾਂ ਤੁਹਾਡੀ ਜਥੇਬੰਦੀ ਇਹ ਦਾ? ਸਾਡੀ ਜਥੇਬੰਦੀ ਦਾ ਫੈਸਲਾ, ਕਿਉਂਕਿ ਸੰਯੁਕਤ ਮੋਰਚੇ 'ਚ ਜਿਹੜਾ ਸਾਂਝੇ ਤੌਰ ਤੇ ਪਾਸ ਹੋ ਜਾਂਦਾ ਹੈ ਉਹਨੂੰ ਲਾਗੂ ਕਰਕੇ ਜਿਹੜੀ ਕੋਈ ਤਜਵੀਜ਼ ਰੱਖਦਾ, ਉੱਥੇ ਸਾਡੇ ਆਗੂਆਂ ਨੇ ਤਜਵੀਜ਼ ਰੱਖੀ ਆ, ਪਰ ਉੱਥੇ ਜੋ ਸਰਬਸੰਮਤੀ ਨਾਲ ਪਾਸ ਹੋਇਆ ਉਹ ਵੀ ਲਾਗੂ ਕਰ ਰਹੇ ਆ। ਤੇ ਜੋ ਸਾਨੂੰ ਲੱਗਦਾ ਵੀ ਆਹ ਜ਼ੋਰ ਨਾਲ ਉਭਾਰਨ ਦੀ ਲੋੜ ਆ, ਉਹ ਤੋਂ ਵਧਮਾ ਵਧਮਾ ਕਹਿ ਲਓ, ਘਟਮਾ ਕਹਿ ਲਓ, ਕੋਈ ਵੀ ਸ਼ਬਦ ਵਰਤਿਆ ਜਾ ਸਕਦਾ ਹੈ, ਜੀ ਉਹ ਵੀ ਕਰ ਰਹੇ ਆ। ਨਹੀਂ, ਪਰ ਇਹ ਦੋਨੇ ਮੈਨੂੰ ਤੇ ਸਮਝਣੇ ਪੈਣਗੇ ਨਾ ਕਿ ਜੇ ਵਧਮਾ ਤਾਂ ਕੀ ਹੈ, ਜੇ ਘਟਮਾ ਤਾਂ ਕੀ ਹੈ, ਜਾਂ ਸਿਰਫ ਇਹੀ ਗੱਲ ਹੈ ਕਿ ਵੀ ਕੋਈ ਇੱਕ ਬੰਦਾ ਇਹਨੂੰ ਵਧਮਾ ਕਹੇ ਤੇ ਦੂਜਾ ਘਟਮਾ ਕਹੇ? ਉਹ ਜੋ ਮਰਜ਼ੀ ਕਹੀ ਜਾਣ, ਜੀ ਅਸੀਂ ਆਪਦੀ ਸੋਚ ਮੁਤਾਬਕ ਨਹੀਂ, ਤੁਸੀਂ ਕੀ ਕਹਿ ਰਹੇ ਹੋ ਕਿ ਵੀ ਉਹਦੇ ਨਾਲੋਂ ਵਧਮਾ ਦੇ ਰਹੇ ਹੋ ਪ੍ਰੋਗਰਾਮ, ਜਾਂ ਤੁਸੀਂ ਉਦੋਂ ਘਟਮਾ ਦੇ ਰਹੇ ਹੋ? ਜਿਹੜੀਆਂ ਤਾਕਤਾਂ ਮੁੱਖ ਨਿਸ਼ਾਨਾ ਹੈ ਇਸ ਘੋਲ ਦਾ, ਸਾਮਰਾਜੀ ਤਾਕਤਾਂ ਜਿਨ੍ਹਾਂ ਦੀ ਸੇਵਾ 'ਚ ਇਹ ਕਾਨੂੰਨ ਬਣਾਏ ਆ ਮੋਦੀ ਸਰਕਾਰ ਨੇ, ਅਸੀਂ ਉਹਨਾਂ ਤੇ ਹੋਰ ਜ਼ਿਆਦਾ ਕੇਂਦਰਿਤ ਕਰਨ ਵਾਸਤੇ, ਕਿਉਂਕਿ ਉਹ ਅਸਲ 'ਚ ਮੋਦੀ ਦੀ ਪਿੱਠ ਥਾਪੜ ਰਹੀਆਂ, ਰੋਜ਼ ਵੀ ਡਟਿਆ ਰਹੇ ਬੱਚਾ ਤੇਰਾ ਵਾਲ ਨਹੀਂ ਵਿੰਗਾ ਹੋਣ ਦਿੰਦੇ, ਉਹਨਾਂ ਦੇ ਸਿਰ ਤੇ ਇਹ ਭਾਜਪਾ ਹਕੂਮਤ, ਮੋਦੀ ਦੀ ਹਕੂਮਤ ਤਿੰਗੜ ਰਹੀ ਹੈ, ਕਿੱਲ ਕਿੱਲ ਕੇ ਬਿਆਨ ਦੇ ਰਹੀ ਹੈ, ਨਹੀਂ ਕਾਨੂੰਨ ਨਹੀਂ ਵਾਪਸ ਹੋਣਗੇ, ਨਹੀਂ ਕਾਨੂੰਨ ਨਹੀਂ ਵਾਪਸ ਹੋਣਗੇ। ਇਹ ਉਹਨਾਂ ਸਾਮਰਾਜੀ ਤਾਕਤਾਂ ਤੇ ਨਿਸ਼ਾਨਾ ਕੇਂਦਰਿਤ ਕਰਨ ਵਾਸਤੇ ਕਿਸਾਨੀ ਦਾ ਘੋਲ ਦਾ ਉਹ ਅਸੀਂ ਨਾਲ ਇਹ ਪ੍ਰੋਗਰਾਮ ਬਣਾਇਆ ਵੀ ਇਹ 3 ਥਾਵਾਂ ਤੇ ਵਿਸ਼ੇਸ਼ ਨਿਸ਼ਾਨਾ ਵੱਡੇ ਇਕੱਠ ਕਰਕੇ ਗੱਲ ਉਭਾਰੀ ਜਾਵੇ। ਨਾਲ ਸਾਡਾ ਇਹ ਵੀ ਹੈ ਵੀ ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਵੀ ਹੁਣ ਤਾਂ ਘੋਲ ਮੱਠਾ ਪੈ ਗਿਆ, ਉਹ ਵੀ ਦਿਖਾਉਣਾ ਵੀ ਆ ਦੇਖੋ ਕਿੰਨੇ ਕਿਸਾਨ ਮੈਦਾਨ ਦੇ ਵਿੱਚ ਬੈਠੇ ਆ, ਕਿੰਨੀਆਂ ਔਰਤਾਂ ਬੈਠੀਆਂ, ਕਿੰਨੇ ਨੌਜਵਾਨ ਬੈਠੇ। ਦੁਬਾਰਾ ਸਵਾਲ ਪੁੱਛ ਲੈਣਾ ਕਿ ਵੀ ਉਹ ਇਹ ਸੰਯੁਕਤ ਮੋਰਚੇ ਨਾਲੋਂ ਵਧਮਾ ਹੋ ਗਿਆ ਜਾਂ ਘਟਮਾ ਹੋ ਗਿਆ? ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿਣਾ, ਕੋਈ ਇਹਨੂੰ ਵਧਮਾ ਕਹਿ ਲੇ, ਕੋਈ ਘਟਮਾ ਕਹਿ ਲੇ। ਤੁਸੀਂ ਬਹੁਤ ਸਾਲ ਅਧਿਆਪਕ ਰਹੇ ਹੋ, ਤੁਸੀਂ ਬਹੁਤ ਸਾਲ ਅਧਿਆਪਕ ਰਹੇ ਹੋ ਤੇ ਉਸੇ ਤਰੀਕੇ ਨਾਲ ਹੁਣ ਵੀ ਜਵਾਬ ਦਿੰਦੇ ਹੋ। ਹੁਣ ਮੈਂ ਇੰਨੀ ਵਾਰ ਤਾਂ ਨਹੀਂ ਪੁੱਛ ਸਕਦਾ, ਮੈਂ ਵਾਪਸ ਇੱਕ ਸਵਾਲ ਆਉਣਾ ਕਿ ਇੱਕ ਤਾਂ ਇਹ ਗੱਲ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਉਸ ਦਿਨ ਨੂੰ ਆਪਣੇ ਤਰੀਕੇ ਨਾਲ ਮਾਰਕ ਕਰਨਾ ਹੈ, ਉਸ ਦਿਨ ਦੇ ਉੱਤੇ ਉਹਨਾਂ ਨੇ ਆਪਣਾ ਜਿਹੜੇ ਮੰਗਾਂ ਮਸਲੇ ਜਿਹੜੇ ਹੈਗੇ ਆ ਜਾਂ ਆਜ਼ਾਦੀ ਦੇ ਮਾਇਨੇ ਸਮਝਾਉਣੇ ਨੇ, ਦੂਜੇ ਤੁਸੀਂ ਸਮਝਾਉਣੇ ਨੇ, ਤੀਜੇ ਜਿਹੜੇ ਹੈਗੇ ਲਾਲ ਕਿਲ੍ਹੇ ਤੋਂ ਵੀ ਸਮਝਾਏ ਜਾਣੇ ਨੇ। ਤੁਸੀਂ ਉਹਦੇ ਵਿੱਚ ਹੁਣ ਆਪਣੀ ਜਥੇਬੰਦੀ ਦੀ ਸਮਝ ਤੇ ਉਹ ਸਮਝ ਦੇ ਵਿੱਚ ਇੱਕ ਬੁਨਿਆਦੀ ਫਰਕ ਜਿਹੜਾ ਹੈਗਾ, ਜਿਹੜਾ ਤੁਹਾਨੂੰ ਲੱਗਦਾ ਉਹ ਕੀ ਬਣਦਾ? ਦੇਖੋ, ਸੰਯੁਕਤ ਮੋਰਚੇ ਨੇ ਵੀ ਇਹਨੂੰ ਕਿਸਾਨ ਮਜ਼ਦੂਰ ਮੁਕਤੀ ਦਿਵਸ ਦਾ ਨਾਂ ਦਿੱਤਾ ਜੀ, ਆਜ਼ਾਦੀ ਦਿਵਸ ਦਾ ਨਾਂ ਨਹੀਂ ਦਿੱਤਾ ਜੀ। ਕਿਸਾਨ ਮਜ਼ਦੂਰ ਮੁਕਤੀ ਦਿਵਸ ਵਜੋਂ ਮਨਾਉਣਾ ਇਹਨੂੰ ਜੀ, ਆਜ਼ਾਦੀ ਦਿਵਸ ਵਜੋਂ 15 ਅਗਸਤ ਨੂੰ ਕਿਸਾਨ ਮਜ਼ਦੂਰ ਮੁਕਤੀ ਦਿਵਸ ਵਜੋਂ ਮਨਾਇਆ ਜਾਣਾ। ਹਾਂ, ਅਸੀਂ ਬਸ ਇਹਦੇ ਨਾਲ ਇੱਕ ਸ਼ਬਦ ਹੋਰ ਜੋੜ ਲਿਆ, ਕਿਸਾਨ ਮਜ਼ਦੂਰ ਮੁਕਤੀ ਸੰਘਰਸ਼ ਦਿਵਸ। ਇੱਕ ਸ਼ਬਦ ਹੋਰ ਜੋੜ ਲਿਆ, ਇਹਨੂੰ ਵਧਮਾ ਕਹਿ ਲਓ, ਘਟਮਾ ਕਹਿ ਲਓ, ਜੀ। ਇਸ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸਾਰਿਆਂ ਦਾ ਸਾਂਝਾ ਦਬਾਅ ਸਾਮਰਾਜੀ ਤਾਕਤਾਂ ਤੇ ਵੀ ਬਣਾਉਣ ਵਾਸਤੇ ਤੇ ਉਹਨਾਂ ਦੀ ਸੇਵਾਦਾਰ ਮੋਦੀ ਹਕੂਮਤ ਤੇ ਵੀ ਬਣਾਉਣ ਵਾਸਤੇ ਇਹ 15 ਅਗਸਤ ਦਾ ਦਿਨ ਹੈ ਜਿਹੜਾ ਇਹ ਚੁਣ ਕੇ ਇਸ ਦਿਨ ਤੇ ਇਹਨੂੰ ਜਸ਼ਨਾਂ ਵਜੋਂ ਨਹੀਂ ਮਨਾਉਣਾ ਕਿਸੇ ਨੇ ਵੀ, ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ। ਇਹਨੂੰ ਰੋਸ ਵਜੋਂ ਹੀ ਮਨਾਉਣਾ ਹੈ ਵੀ ਸਾਨੂੰ ਤੁਸੀਂ ਆਜ਼ਾਦੀ ਨਹੀਂ ਦਿੱਤੀ, ਜੀ।
ਸਾਡੇ ਵਾਸਤੇ ਤੁਹਾਡੀ ਆਜ਼ਾਦੀ ਦਾ ਕੋਈ ਮਤਲਬ ਨਹੀਂ ਬਣਿਆ ਅੱਜ ਤਾਈਂ। ਸਾਡੀ ਤਾਂ ਜੂਨ ਉਦੋਂ ਜ਼ਿਆਦਾ ਭੈੜੀ ਹੋ ਗਈ, ਉਦੋਂ ਜ਼ਿਆਦਾ ਵੀਰਾਨ ਹੋ ਗਈ। ਲੱਖਾਂ ਖੁਦਕੁਸ਼ੀਆਂ ਮੈਂ ਗਿਣ ਚੁੱਕਿਆ ਸਾਰਾ ਕੁਝ ਜੋ ਕੁਛ ਇਹਨਾਂ ਨੇ ਪੱਲੇ ਪਾਇਆ। ਜੀ, ਮੈਨੂੰ ਲੱਗਦਾ ਕਿ ਆਪਣੀ ਜਿਹੜੀ ਗੱਲਬਾਤ ਹੈਗੀ ਆ ਉਹ ਤਕਰੀਬਨ ਪੂਰੀ ਹੋ ਗਈ ਆ। ਸੁਖਦੇਵ ਕੋਕਰੀ ਜੀ, ਤੁਸੀਂ ਸਾਡੇ ਨਾਲ ਇਹ ਸਾਰੀ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਾਸ਼ ਦੀ ਕਵਿਤਾ ਹੈ, ਸਾਂਭ ਲਓ ਆਜ਼ਾਦੀ ਆਪਣੀ, ਸਾਡੇ ਦਿਲਾਂ ਦੇ ਮੇਚ ਨਾ ਆਈ। ਇਹ ਬਹੁਤ ਅਹਿਮ ਸਵਾਲ ਰਿਹਾ ਹੈ ਕਿ ਕਾਗਜ਼ ਉੱਤੇ ਆਜ਼ਾਦੀ ਦੇ ਕੀ ਮਾਇਨੇ ਲਿਖੇ ਗਏ ਨੇ ਤੇ ਦਿਲ ਕਿਸ ਆਜ਼ਾਦੀ ਦੀ ਮੰਗ ਕਰਦਾ ਹੈ। ਇਹ ਮਨੁੱਖਾ ਇਤਿਹਾਸ ਦਾ ਅਹਿਮ ਸਵਾਲ ਰਿਹਾ ਤੇ ਆਜ਼ਾਦੀ ਦੇ ਹਵਾਲੇ ਨਾਲ 14-15 ਅਗਸਤ ਦੇ ਹਵਾਲੇ ਨਾਲ ਇਹ ਅਹਿਮ ਸਵਾਲ ਰਿਹਾ। ਇਸ ਵਾਰ ਕਿਸਾਨ ਮੋਰਚੇ ਦਾ ਵੀ ਕੇਂਦਰੀ ਸਵਾਲ ਇਹੀ ਰਹੇਗਾ। ਤੁਸੀਂ ਸਾਡੇ ਨਾਲ ਜੁੜੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਸਾਡੇ ਨਾਲ ਜੁੜੇ ਰਹਿਣ ਲਈ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਲਾਈਕ ਕਰੋ, ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।